है बड़ा मेहनती खिलाड़ी है चुबरे दी है और सामने में टकर रही है बड़िया सितारा दी जड़ी बड़ी टक्कर है भी कह दो बड़िया बैलिया नू चुबर हिक तन गया है रौला ते पहला सी हुण ते मसला बन गया ही है अग ते वड्डा मसला बनया पिया है सैमी मैच है और सामने नंदगढ़ दे तत्तू ने नंबर एक होर अपने टीम दे खाते विच जोड़ दिता है वी रन जीतण नू सूरमा हर दबर है तैयार ते ओदी जित हमेशा दोस्तों भी जेड़ा पहला कर दे बार ओदी जित हमेशा दोस्तों जेड़ा पहला कर दे बार लाओ सामने पहले पॉइंट जेड़े मुंडे ने जोड़ के ते बल्ला बल्ला करवा दित्ती है भैया उहदा जौंडी ट्राई करदा खेड दे मैदान दे विच हेलो हेलो रवि कितने हो गए राम भाई ठीक है जी बहुत वधिया मैच खेडा जा रहा है एक ते जीरो दी टक्कर है जी एक नंबर है जेड़ा नंदगढ़ दी टीम दा पंजाब दी टीम दा और दूजे पासे हाले खाता नहीं खुलिया है देवधर दी टीम दा एक ते जीरो दा मुकाबला खेडा जा रहा है 17 पॉइंटां दी खेड 17 होण गए पर हाले टाइम लग जाएगा ये जानण दे लई वी केड़ी होवेगी भागा वाली टीम जिने अज दे इस खेड टूर्नामेंट दे च फाइनल खेडना है वड्डी दूरी तय कर दियां है और सामने कमाल दा मुकाबला खेडा जा रहा है वी पंजाब हरियाणा दा मैच मित्रों फस गईयां कुंडियां ते बाहर बैठे लोकां विच गल्लां हुंदियां कि टीमां दोनों चंगियां कौन मारू शाटां ते कौन करूगा डिफेंस हुण डिग डिग के ते जीदियां गुट्टां दे विच जोर मित्रों ਉਹਨੇ ਜਾਣਾ ਜਿੱਤ ਗਏ ਆ ਜਿਹਦੀਆਂ ਗੁੱਟਾਂ ਦੇ ਵਿੱਚ ਜੋਰ ਮਿੱਤਰ ਵੀ ਉਹਨੇ ਜਾਣਾ ਜਿੱਤ ਗਏ ਬੈਸਟ ਖਿਡਾਰੀਆਂ ਦੇ ਲਈ ਹੈ 1-1-100 ਦੇ ਵੱਡੇ ਜਿਹੜੇ ਮਾਣ ਦਿੱਤੇ ਜਾਣਗੇ ਔਰ ਨਾਲ ਹੀ ਬਹੁਤ ਵੱਡਾ ਮੈਂ ਧੰਨਵਾਦ ਕਰਦਾ ਵੀਰਾਂ ਦਾ ਜਿਹੜੇ ਭਰਾਵਾਂ ਨੇ ਅੱਜ ਤੀਜਾ ਤੇ ਚੌਥਾ ਪ੍ਰਾਈਜ਼ ਵੀ ਬਹੁਤ ਵਧੀਆ ਰੱਖਿਆ ਹੋਇਆ ਹੈ 51-5100 ਦੇ ਵੱਡੇ ਮਾਣ ਦਿੱਤੇ ਜਾਣਗੇ ਜਿਹੜੀਆਂ ਟੀਮਾਂ ਸੈਮੀ ਲੂਜ ਕਰਨਗੀਆਂ ਵਧੀਆ ਪ੍ਰਬੰਧ ਭਰਾਵਾਂ ਨੇ ਕੀਤੇ ਮੈਚ ਵੀ ਬੜੇ ਚੋਟੀ ਦੇ ਲੱਗੇ ਔਰ ਹਾਲੇ ਵੀ ਫੈਸਲੇ ਜਿਹੜੇ ਬਾਕੀ ਨੇ ਵੀ ਦੇਖਾਂਗੇ ਫੈਸਲੇ ਹੁਣ ਕੌਣ ਕਰਦਾ ਨੰਦਗੜੀਆ ਫੇਟਾ ਹੈ ਕਮਾਲ ਕਰ ਗਿਆ ਸਾਰੀ ਮੁਰਕੀ ਟੀਮ ਤੇ ਆਬਜੈਕਸ਼ਨ ਹੈ ਵੀ ਬਾਈ ਉਹ ਕਲੀਅਰ ਵੀ ਹੋ ਗਈ ਹੋਈ ਕੀ ਸਕੋਰ ਹੈ ਬਾਈ 2-0 ਹੈ ਮੇਰੇ ਹਾਂ ਨਾ ਜਾਂ 1-0 ਜੌਂਟੀ ਕੀ ਸਕੋਰ ਹੈ ਬਾਈ 1-0 ਚੇਂਜ ਹੈ ਹੋਰ ਫਾਈਨਲ ਚੱਲਦਾ ਤਾਂ ਉਹਨੂੰ ਦੋਹੇ ਸੇਮੀ ਹੋ ਜਾਂਦੇ ਸਵਾ ਘੰਟਾ ਖਰਾਬ ਹਜੇ ਵੀ ਨਹੀਂ ਫਾਈਨਲ ਆਉਂਦਾ ਤੂੰ ਦੇਖ ਜਿੰਦੋ ਘੰਟਾ ਹੁੰਦਾ ਫੈਸਲਾ ਹਾਲੇ ਰੌਲਾ ਪਤਾ ਕੀ ਪ੍ਰੂਫਾਂ ਦਾ ਪਿਆ ਫਿਰ ਉਧਰੋਂ ਕਿਹੜੀ ਜਿੱਤ ਗਈ ਬਾਈ ਦੂਸਰੀ ਉਸ ਖਾਲੀ ਕੀ ਨਾਮ ਅਜੇ ਤਾਂ ਪਹਿਲਾ ਸੈਮੀ ਚਲਾਤਾ ਤੂੰ ਸੁੱਤਾ ਹੀ ਰਹਿ ਗਿਆ ਸਾਂਵਲੀ ਸਾਂਵਲੀ ਹੈ ਜਿਹੜੀ ਉਹਨਾਂ ਨੂੰ ਜਿੱਤੂਗਾ ਸਾਂਵਲੀ ਨਾ ਆਉਣਾ ਸੈਮੀ ਲੈ ਵੀ 2 ਹੋ ਗਏ ਪੁਆਇੰਟ ਕਿੰਨੀ ਆਂਟੀ 2 ਤੇ 0 ਹੋ ਗਏ ਜੀ 2-0 ਦਾ ਮੁਕਾਬਲਾ ਖੇਡਾ ਜਾ ਰਿਹਾ ਵੀ ਮੈਚ ਸੈਮੀ ਦੇਖ ਲਓ ਸ਼ੁਰੂ ਹੋਣ ਲੱਗਿਆ ਤੇ ਲੱਗਿਆ ਕੱਪ ਦਾ ਫੈਸਲਾ ਹੋਣ ਦੇਖੋ ਕੋਈ ਟੀਮ ਨਹੀਂ ਫਾਈਨਲ 'ਚ ਵਰੇ ਅਜੇ ਤੱਕ ਕੁਆਟਰ ਰਹਿਦਾ ਦੇਖੋ ਰੈਫਰੀ ਨਹੀਂ ਆ ਪਹਿਲਾ ਸੈਮੀ ਹੋਏ ਤਾੜੀਆਂ ਲਾਉਣ ਦੇਖੋ ਪਹਿਲਾ ਕੁਆਟਰ ਹੋਊਗਾ ਫੇਰ ਸੈਮੀ ਹੋਊਗਾ ਉਹਨਾਂ ਦਾ ਫੇਰ ਦੀਆਂ ਜੋਰ ਪੂਰਾ ਮਾਰ ਲੈਂਦਾ ਹੈ ਬਾਜੀ ਹੁਣ ਕੌਣ ਦੇਖੋ ਕੌਣ ਬਾਜੀ ਮਾਰਦਾ ਹੈ ਪਰ ਸਾਹਮਣੇ ਕਹਿੰਦੇ ਜੌਂਟੀ ਨੇ ਕਮਾਲ ਕਰਦੀ ਹੈ ਤੀਜਾ ਨੰਬਰ ਮੁੰਡੇ ਨੇ ਜੋੜ ਦਿੱਤਾ ਬਾਲ ਵਿਪਨ ਤੇ ਲੱਗ ਗਈ ਹੈ 3-0 ਔਰ ਅਗਲੀ ਸਰਵਿਸ ਕਰਦੇ ਲਈ ਬਈਆਲ ਦਾ ਜੌਂਟੀ ਤਿਆਰ ਬਰ ਤਿਆਰ ਹੈ ਵਾਲੀਬਾਲ ਦੇ ਕਹਿੰਦੇ ਪ੍ਰਿੰਸ ਦਾ ਖਿਤਾਬ ਦਿੱਤਾ ਗੁਰਾਂ ਦੇ ਲਾਲ ਨੇ ਆ ਮੁੰਡੇ ਨੂੰ ਔਰ ਵਾਲੀਬਾਲ ਦੇ ਵਿੱਚ ਪਹਿਲੀਆਂ ਚੀਜ਼ਾਂ ਜਿੱਤ ਗਏ ਤੇ ਚੁੰਬਰ ਦੇ ਕਹਿੰਦੇ ਰਿਕਾਰਡ ਸੈੱਟ ਕੀਤਾ ਹੋਇਆ ਹੈ ਵੀ ਜਿਗਰਾ ਦਲੇਰ ਤੇ ਪੂਰੀ ਬਾਬੇ ਦੀ ਆ ਮਿਹਰ ਛੇੜੀ ਮਾਂ ਦੇਵੇ ਥਾਪੀ ਤੇ ਬਾਪੂ ਆਖਦਾ ਏ ਸ਼ੇਰ ਸੁਖੀ ਲੋਪੋ ਲਿਖੇ ਸਾਡੀ ਜਾਨ ਵਾਲੇ ਕਿੱਸੇ ਤੇ ਪਾਣੀ ਵਗ ਦੇ ਪਿਛਾਂ ਵੱਲ ਮੋੜ ਦਿੰਦੇ ਆ ਆਹ ਮਿੱਤਰਾਂ ਦੀ ਹਿੰਡ ਵੀ ਨਦੇੜ ਵਰਗੀ ਹੈ ਦੰਦੇ ਪੱਕੀਆਂ ਗਰਾਰੀਆਂ ਦੇ ਭੋਰ ਦਿੰਦੇ ਆ
नंबर मुंडे ने एक होर बड़ा तगड़ा जोड़ दिता है और मुंडे ब्यौता घट रहे ने क्योंकि सियाने जिवे कहिंदे वी वैरी दे मारिया मरदा है और स्वाद ते फेर आउंदा है लाओ बल्ले बल्ले हो गई यार रौकी दी ट्राई ते बाला कहिंदे जुंडी दे लाउण नूं फिरदा मुंडा है पर देखांगे हुण आ पॉइंट कहिंदी टीम दे खाते दे विच जड़ूगा खेड दे मैदान दे विच वी मैगियां ना कदों पहलवान रजदे है ते मित्रो जहाजां नूं नहीं रोड़े मजदे है ते कदे दा पड़ाकू मूरे अड़े डिगरी है और चोरां मूरे अड़दे नहीं जिंदे सोहणिया ते मामा दी जो छाती विचों मिलदी दलेरी ओ पैकेटां दे दुध किथे दिंदे सोहणिया भई मामा दी जो छाती विचों मिलदी दलेरी है ओ पैकेटां दे दुध किथे दिंदे सोहणिया छीड़ियां मामा दे बब्बर शेर पुत दलेर पुत खेड़दे पए ने आओ देखांगे कौण जिंदा बंडिया कप्पां नूं सामने नंदगढ़ दा तत्तू बाल आउट मार बैठा गलती हो गई है रामेर जी 0-3 ने पॉइंट 0-4 बड़ा बोल देगा छेती फैला करो यार हेलो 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 ओ भाई आ भी चलदा कर दो हेलो रविंद्र जी तो कर लिया सेट हुण हेलो प्रबंधकी कमेटी नूं बेनती है जिहड़ा क्वार्टर रहिंदा वीर उहदा वी फैसला आपां जल्दी करिए एवें ते वीर दिन चढ़ जाणा है चलो थोड़ा जा फिर भी बाकी हले नेरे टूर्नामेंट नंबर दा वधिया टूर्नामेंट समाप्त होंदा सी वीरिया बेनती है प्रबंधक वीरां नूं भी आपां फैसले जिहड़े जल्दी करिए इधर एक ते चार दी जिहड़ी खेड आ उह ग्राउंड दे विच खेडी जा रही है नंबर दूजे दी भाल दे विच आ गबरू खेड ग्राउंड दे अंदर और टक्कर जिहड़ी वड्डी आ नौजवाना बड़ा जोर लग्या होया दोनों टीमां दा जिहड़ी टीम इत्थों जित गई ते इक वड्डे प्राइज ते जिहड़ी मोहर लग जाणी है ਇਹ ਗੱਲ ਜਿਹੜੀ ਪੱਕੀ ਆ ਨੌਜਵਾਨਾਂ ਤਾਂ ਤੂੰ ਬੜਾ ਤਜਰਬੇ ਕਰ ਖਿਡਾਰੀ ਆ ਔਰ ਚਰਚੇ ਆ ਮੁੰਡੇ ਦੇ ਉਸਤਾਦਾਂ ਵਰਗਾ ਪਲੇਅਰ ਆ ਵੀ ਪੈਰਾਂ ਦੇ ਵਿੱਚ ਬਹਿ ਕੇ ਗੁਣ ਨੂੰ ਲੈਣਾ ਪੈਂਦਾ ਏ ਕਿੰਨੇ ਉੱਚੇ ਹੋ ਜੋ ਨੀਵੇ ਰਹਿਣਾ ਪੈਂਦਾ ਏ ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ ਤੇ ਚੇਲੇ ਕਦੇ ਨਹੀਂ ਦਿੰਦੇ ਸ਼ੇਰਾਂ ਮੱਤ ਉਸਤਾਦਾਂ ਨੂੰ ਆਓ ਚੇਲੇ ਕਦੇ ਨਹੀਂ ਦਿੰਦੇ ਸ਼ੇਰਾਂ ਮੱਤ ਉਸਤਾਦਾਂ ਨੂੰ ਮੈਂ ਪਹਿਲਾਂ ਦੱਸਿਆ ਵੀ ਉਸਤਾਦਾਂ ਵਰਗਾ ਖਿਡਾਰੀ ਆ ਨੰਬਰ ਉਹਨਾਂ ਨੇ ਤੱਤੂ 2 ਜੋੜ ਦਿੱਤੇ ਆ ਤੇ ਗੱਲਾਂ ਬਾਤਾਂ ਵੱਡੀਆਂ ਨੇ ਜੇ ਕਿਤੇ ਉਹ ਪਹਿਲਾਂ 5 ਤੋਂ ਟੱਪ ਗਏ ਨਾ ਤੇ ਮਿੱਤਰਾਂ ਫੇਰ ਉਹਨਾਂ ਦਾ ਪਿੱਛਾ ਕਰਨਾ ਬਹੁਤ ਮੁਸ਼ਕਲ ਹੋ ਜਾਣਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਮੁੰਡੇ ਵੀ ਕਿਸੇ ਗੱਲ ਨਾਲ ਹੀ ਆਏ ਆ ਬੜੀਆਂ ਦੂਰੀਆਂ ਤੈਅ ਕਰਕੇ ਅੱਜ ਦੇ ਇਸ ਵੱਡੇ ਮੇਲੇ ਦੇ ਉੱਤੇ ਬਾਕੀ ਐਨ ਵੱਡੀ ਧਰਤੀ ਆ ਬੜੇ ਭਾਗਾਂ ਵਾਲੀ ਧਰਤੀ ਆ ਔਰ ਇਹਨੇ ਖਿਡਾਰੀਆਂ ਦੇ ਚਰਨ ਪਏ ਆ ਇਸ ਧਰਤੀ ਦੇ ਉੱਤੇ ਮੇਰੇ ਮਿੱਤਰੋ ਬੜੀ ਵੱਡੀ ਰੌਣਕ ਲੱਗੀ ਇਸ ਧਰਤੀ ਦੇ ਉੱਤੇ ਔਰ ਇੱਕ ਦੋ ਮੈਚ ਜਿਹੜੇ ਹਲੇ ਹੋਰ ਬਾਕੀ ਨੇ ਔਰ ਉਹ ਮੈਚਾਂ ਦੇ ਵੀ ਜਦੋਂ ਨਵੇੜੇ ਹੋ ਗਏ ਤੇ ਫੇਰ ਸਵੇਰ ਨੂੰ ਲੋਕਾਂ ਨੇ ਪੋਸਟਾਂ ਪਾਉਣੀਆਂ ਵੀ ਫਲਾਨਾ ਪਲੇਅਰ ਕਮਾਲ ਕਰ ਗਿਆ ਕੀ ਕਰੀਏ ਮਣੀ ਬਈ ਯਾਰ ਨਵੇਂ ਆ ਮੁੰਡੇ ਅਜੇ ਪਤਾ ਨਹੀਂ ਇੰਨਾ ਅਣਜਾਣ ਆ ਵਿਚਾਰੇ ਤੁਹਾਡਾ ਵੀ ਬੰਦਾ ਯੂਐਸ ਹੈਗਾ ਹਾਂ ਕੌਣ ਦੱਸ ਤੂੰ ਕੰਮ ਦੱਸ ਕਿਹੜਾ ਯਾਰ ਤੁਸੀਂ ਸਰਕਾਰ ਵੀ ਕਾਨੂੰਨ ਬਣਾ ਤਾ ਵੀ ਜਿਹੜਾ ਬੰਦਾ ਵੀ ਮੈਕਸੀਕੋ ਦੀ ਬਾਰਡਰ ਟੱਪਦਾ ਜਾਂ ਗੋਲੀ ਦਾ ਆਰਡਰ ਅਜੇ ਚੱਲੀ ਜਾਂਦਾ ਮਨੀਸ਼ ਮੰਡੌਰ ਉਹਦਾ ਵੀਰੇ ਫੈਸਲਾ ਨਹੀਂ ਹੋਇਆ ਜੀ ਰਵੀ ਵਾਲੇ ਮੈਚ ਦਾ
ਚੈਣੇਵਾਲ ਵਾਲੇ ਮੈਚ ਦਾ ਜੇ ਕੋਈ ਫੈਸਲਾ ਨਹੀਂ ਹੋਇਆ ਬਈ ਇਹ ਪਹਿਲਾ ਸੈਮੀ ਚੱਲ ਪਿਆ ਬਈ ਕੋਈ ਫੈਸਲਾ ਨਹੀਂ ਹੈ ਜੀ ਨਾ ਹੀ ਹੋਵੇ ਮੈਂ ਕਰਾਂ ਉਹਨੂੰ ਫੋਨ ਹੈਰੀ ਨੂੰ ਵੀ ਕਰੋ ਫੈਸਲਾ ਤੁਸੀਂ ਪਤਾ ਉਧਰ ਹੀ ਫਿਰੀ ਜਾਂਦੇ ਵਧੀਆ ਬਈ ਹੈਪੀ ਕਰੋ ਫੈਸਲਾ ਭਰਾ ਬਣ ਕੇ ਕਮੇਟੀ ਵਾਲੇ ਵੀਰਾਂ ਨੂੰ ਬੈਠੀ ਹੈ ਜੀ ਕੈਨੇਡਾ ਵਧੀਆ ਹੈਪੀ ਬਈ ਉਹ ਕੁਛ ਨਹੀਂ ਉਹਦਾ ਯਾਰ ਇੱਕ ਕੁਆਟਰ ਮੈਚ ਦਾ ਆਬਜੈਕਸ਼ਨ ਜਿਹਾ ਹੋਇਆ ਪਿਆ ਸਹਾਰਨਪੁਰ ਦੀ ਟੀਮ ਤੇ ਚੈਣੇਵਾਲ ਦਾ ਉਹਦਾ ਫੈਸਲਾ ਹੀ ਨਹੀਂ ਹੋਇਆ ਬਈ ਯਾਰ ਡੂਢ ਘੰਟਾ ਪਹਿਲਾਂ ਗਰਾਊਂਡ ਰੁਕੇ ਰਹੇ ਨੇ ਕੁਆਟਰ ਮੈਚ ਰਹਿੰਦਾ ਲਾਸਟ ਆ ਪਹਿਲਾਂ ਸੈਮੀ ਚੱਲ ਪਿਆ ਬਈ ਬਲਾਲ ਕੀ ਆਉਂਦਾ ਤੂੰ ਕਰਾ ਦੇ ਫੈਸਲਾ ਮੈਂ ਲਾਉਣਾ ਘੰਟਾ ਦੇ ਦਾਂ ਉਹਨਾਂ ਨੂੰ ਪ੍ਰੂਫ ਲੈਣ ਨੂੰ ਹੈ ਘੰਟਾ ਦੇ ਤੇ ਤੈਨੂੰ ਕੀ ਪਤਾ ਉਹ ਦੇ ਜੇ ਪਰਮਦਾਂ ਦਾ ਗਲਾਲ ਤੋਂ ਫਿਰ ਆਪਾਂ ਹੁਣ ਘੰਟਾ ਬੈਠੇ ਰਹਾਂਗੇ ਮਤਲਬ ਆਪਾਂ ਕੇ ਪਾਗਾ ਮੰਗਣਾ ਸਤਿ ਸ਼੍ਰੀ ਅਕਾਲ ਜੀ ਕਮਾਲ ਕਰਤੀ ਯਾਰ ਤਾਂ ਘੰਟਾ ਵਾਲੇ ਪ੍ਰੂਫ ਉਹਨਾਂ ਨੂੰ ਮੰਗਾਉਣ ਤੇ ਮੈਨੂੰ ਬੰਦੇ ਵੀ ਪਾਸਪੋਰਟ ਬਣਾ ਕੇ ਲਿਆ ਇੱਕ ਜਣਾ ਤਾਂ ਅਜੇ ਦੋਨਾਂ ਚੋਂ ਰੂਬਲ ਤੂੰ ਆ ਜਾ ਸਿਆਣਾ ਤੂੰ ਸੁੱਖ ਲੋ ਓਏ ਭਾਈ ਰਵੀ ਕੇ ਮੈਚ ਕਾ ਵੀ ਕੋਈ ਫੈਸਲਾ ਨਹੀਂ ਹੋਇਆ ਭਾਈ ਆਬਜੈਕਸ਼ਨ ਕਾ ਉਹ ਅਤਾ ਜਮਾ ਕਮਾਲ ਕਰਤੀ ਯਾਰ ਐਵੇਂ ਤਾਂ ਨਹੀਂ ਪ੍ਰਿੰਸ ਕਹਿੰਦਾ ਕਈ ਵਾਰ ਐਵੇਂ ਤਾਂ ਨਹੀਂ ਜੌਂਟੀ ਪ੍ਰਿੰਸ ਕਹਿੰਦੇ ਕੀ ਹੁਣ ਕੀ ਫੈਸਲਾ ਹੋਇਆ ਭਾਈ ਜੇ ਭਾਈ ਟੀਮਾਂ ਮੇਰੀ ਗੱਲ ਸੁਣੋ ਜੇ ਤੁਸੀਂ ਟੀਮਾਂ ਦੀ ਸੁਣੀ ਚਾਹੇ 10 ਦਿਨ ਲਾ ਲਿਓ ਤਾਂ ਫੈਸਲਾ ਨਹੀਂ ਹੁੰਦਾ ਮੇਰੀ ਗੱਲ ਸਿੱਧੀ ਆਦੀ ਕਮੇਟੀ ਕੋਈ ਫੈਸਲਾ ਲੈ ਲਓ ਜਿਹੜੀ ਤੁਹਾਨੂੰ ਸੈੱਟ ਬੈਠਦਾ ਜੇ ਤੁਸੀਂ ਟੀਮਾਂ ਕੋਲ ਉਧਰੋਂ ਉਹਦੇ ਕੋਲੇ ਬਾਕੀ ਉਧਰੋਂ ਉਹਦੇ ਕੋਲੇ ਵੈਸੇ 10 ਦਿਨ ਲਾ ਲਿਓ ਤੁਹਾਨੂੰ ਇਹੋ ਜਿਹੀਆਂ ਦਲੀਲਾਂ ਆਉਣਗੀਆਂ ਮੂਹਰੋਂ ਤੁਸੀਂ ਫੈਸਲਾ ਨਹੀਂ ਕਰ ਸਕਦੇ ਉਹ ਆਪਦੇ ਹਿਸਾਬ ਨਾਲ ਤੁਹਾਨੂੰ ਜਚਾਉਣਗੇ ਦੂਜੀ ਟੀਮ ਆਪਦੇ ਹਿਸਾਬ ਨਾਲ ਜਚਾਊ ਤੁਸੀਂ ਆਪਦਾ ਫੈਸਲਾ ਦੇਖੋ ਕੀ ਲੈਣਾ ਅਜੇ ਫਾਈਨਲ ਕਿੱਥੇ ਸੰਦੀਪ ਅਜੇ ਰੌਲਾ ਪਿਆ ਇੱਕ ਮੈਚ ਦਾ ਕੁਆਟਰ ਦਾ ਚੈਣੇਵਾਲ ਤੇ ਸਹਾਰਨਪੁਰ ਦਾ ਆਬਜੈਕਸ਼ਨ ਦਾ ਰੌਲਾ ਕੇ ਕੁਆਟਰ ਰਹਿੰਦਾ ਵੀਰੇ ਆ ਪਹਿਲਾ ਸੈਮੀ ਆ ਜੇ ਜਿਨ੍ਹਾਂ ਨੇ 2 ਨੰਬਰ ਗਰਾਊਂਡ ਦੇ ਸਾਰੀ ਮੈਚ ਕਰਵਾ ਦਿੱਤੇ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਸਾਡੇ ਵੱਡੇ ਬਾਈ ਦਾ ਲੈ ਵੀ ਕਿੰਨੇ ਹੋ ਗਏ ਪੁਆਇੰਟ ਵੱਡੇ ਵੀਰ ਚਾਰ ਬਰਾਬਰ ਸਕੋਰ ਹੈ ਪਹਿਲਾ ਸੈਮੀ ਦਾ ਚਾਰ ਬਰਾਬਰ ਸਕੋਰ ਚਾਰ ਚਾਰ ਨੰਬਰ ਆ ਦੋਨੋਂ ਟੀਮਾਂ ਦੇ ਬੜੀ ਵਧੀਆ ਟੱਕਰ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਚਾਰ ਤੋਂ ਪੰਜ ਦੇਖਾਂਗੇ ਕਿਹੜੇ ਖਿਡਾਰੀ ਨੇ ਪਹਿਲਾਂ ਕਰਨ ਇੱਧਰ ਸੈਂਟਰ ਦੇ ਵਿੱਚ ਬਈ ਆਉਂਦਾ ਜੌਂਟੀ ਆ ਗਿਆ ਹੈ ਹਰ ਦੂਜੇ ਪਾਸੇ ਰੌਕੀ ਹੋਣੀ ਹੈ ਬਹੁਤ ਵਧੀਆ ਪ੍ਰਦਰਸ਼ਨ ਮੁੰਡੇ ਕਰ ਰਹੇ ਆ ਖੇਡ ਦੇ ਮੈਦਾਨ ਦੇ ਵਿੱਚ ਟੱਕਰ ਜਿਹੜੀ ਵੱਡੀ ਆ ਵੀ ਮੁੜਕੋ ਮੁੜਕੀ ਹੋ ਗਿਆ ਲੱਗਿਆ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ ਤੇ ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਔਰ ਰਾਜੇ ਖੇਲੇ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਮਰਦਾਂ ਦੀ ਖੇਡ ਆ ਬੜਾ ਕਹਿੰਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਵੇਖਾਂਗੇ ਕਿਹੜੀ ਉਹ ਟੀਮ ਹੋਵੇਗੀ ਜਿਹੜੀ ਹਰੌਡੀ ਦੇ ਵੱਡੇ ਕੱਪ ਦੇ ਇੱਕ ਫਾਈਨਲ ਚ ਪ੍ਰਵੇਸ਼ ਕਰੇਗੀ ਵੱਡੇ ਪ੍ਰਾਈਜ਼ ਵੀਰਾਂ ਦੇ ਵੱਲੋਂ ਰੱਖੇ ਹੋਏ ਨੇ ਬਰਾਬਰੀ ਦੇ ਮੈਚ ਖੇਡਿਆ ਜਾ ਰਿਹਾ ਚਾਰ ਚਾਰ ਨੰਬਰ ਆ 17 ਹੋਣਗੇ ਪਰ ਹਾਲੇ ਟਾਈਮ ਲੱਗਣਾ ਚਨੇਟੀ ਹਾਰ ਗਈ ਸੀ ਬਈ ਚਨੇਟੀ ਹਾਰ ਗਈ ਨੰਦਗੜ੍ਹ ਸੇ ਬਈ ਜੌਂਟੀ ਸੇ ਜੋ ਸਾਹਮਣੇ ਖੇਡ ਰਹੀ ਹੈ ਉਹੀ ਗੱਲ ਹੈ ਮਣੀ ਵੀਰੇ ਉਹੀ ਕਹੀ ਜਾਂਦੇ ਨਾ ਵੀ ਕੋਈ ਫੈਸਲਾ ਤਾਂ ਲੈਣਾ ਹੀ ਪੈਣਾ ਨਹੀਂ ਮੰਨਣਾ ਦੋਨੋਂ ਹਸਲੀ ਗੱਲ ਕਰਕੇ ਫਾਈਨਲ ਹੀ ਲਵਾ ਦੇ
ये दूसरी टीम सीधी फाइनल जा पांच चार स्कोर है भरी पांच देवधर जिधर तीजा चौथा प्राइज जा नहीं होया मैच नहीं होया संदीप रोला तो ही है ना क्वार्टर मैच है भाई वो क्वार्टर का फैसला नहीं हुआ अभी तक ये पहला सेमी चल पड़ा भाई अरमा चल मानते चल नहीं बनाया कोई होर वोटर कार्ड भी नहीं मैनू कह मैं मिनट सारा परिवार ही फैल मैं पड़ाका पाया कट्टो जिहड़ी मर्जी कोई भी बंदा प्रूफ कर ले लाइसेंस हजे कोई डिसीजन नहीं मनीष दो दिन लगन गए डिसीजन मेन लगता जी हफ्ता लग जूगा पर मैं कहना हफ्ते लग जाने दो बई फिर डिसीजन आना क्वार्टर मैच का कोई ऑब्जेक्शन का दूजी टीम मर्जी नैटमैन लत्त देख लो हवा भी टॉस जीती बैठे
राम जी कितने हो गए पॉइंट भाई साहब की हो गया होना जस्सा नहीं आया विजय मालक वीरे विजय मालक यूएसए लसंस वोटर कार्ड कोई ऐसा का प्रूफ जेन्युइन प्रूफ जेडे वीर साडे कह रहे भी आधार कार्ड तो बिना होर कोई भी दो प्रूफ जेकर लेके आउंदे पंजा मिंटां दे विच विच चाहे वह मोबाइल फोन से शो करवा दे फिर तो वीर साडे कह रहे भी कोई ना कोई सुनवाई होगी वीरे तेरे वीरे पंजा मिंटां दे बाद वीरे टीम कट्टी जाऊगी नोट कर लो जी ये प्रबंधक वीर कह रहे ने भी कोई कहण की गल नहीं है जे चार बज के 30 मिनट तक भी कोई भी प्लेयर नहीं आया वीरे प्रूफ दिखाने लिए तो फिर दूजा सैमीफाइनल वीरे शामली की टीम के नाल चैनल की टीम का शुरू करवा दिता जाएगा लास्ट 5 मिनट का टाइम है 5 मिनटों के विच विच जे कोई हल हुंदा ते कर लो वीरे सिद्धी ते स्पष्ट गल है उस तो बाद वीरे बाकी कोई होर प्रूफ जां कोई अंगूठा वगैरह ला के जिहड़ा भी कहने तुसीं उह सिस्टम उह नहीं करना वीरे दो प्रूफ जिहड़े ड्राइविंग लाइसेंस जां कोई वोटर कार्ड उहनां दे दिखा दो 5 मिनट का टाइम है उस तो बाद सस्ती गल कर दित्ती जाऊगी जी बहुत शुक्रिया मेहरबानी अंके तो नहीं थे वीरे मैनु पता तू बहुत पहला बहुत करती ती कहना पै रहा कट्टन की है जिम्मे बनिया भेज दे नहीं होर प्रूफ कोई भी नहीं दिखाया ठीक है तो पैन कार्ड जहाँ हो गया पैन कार्ड का सही क्लीयर ही फोटो क्लीयर नहीं हो गया एक चीज़ होर बना पाया जिम्मे भी अपना दिखाड़ी दे जिम्मे हम मैं जिम्मे धनेठा खेलना धनेठा वाले बंद का मेरे नाम ही है ठीक है वह करके हम मेरा जो धनेठ से प्रूफ बनाया आधार कार्ड का एक होर भी डॉक्यूमेंट बनवाया जिस सरपंच की सैन परिवारी मरूर लगे वो दो प्रूफ उस कले चक्की फिर उन्होंने आख्या भी तू वोटर कार्ड बना दे आधार कार्ड या फैमिली आई डी चीज़ कुछ भी विखा दे चीज़ मुकर साफ ही मुकर गए कहें भी नहीं साढ़ा एक प्लेयर है बार का कहता नहीं विखा करते बस जब यह गल कह ही दी है तो डाउट अपनी सारा क्लीयर ही हो गया पिछले बचा की है ਉਹ ਆ ਗਏ ਮੁੰਡੇ ਬਾਈ ਸੁਣੋ ਗੱਲਬਾਤ ਉਹਨਾਂ ਦੀ ਕੀ ਕਹਿੰਦੇ ਸਾਰੀ
धन्यवाद जी विजय मलिक जी स्टार भेजने वास्ते बहुत धन्यवाद जी विजय मलिक यूएसए हरियाणे वाले भरा ने स्टार भेजे बहुत धन्यवाद जी छोटू का भाई ऑब्जेक्शन है जी धन्यवाद विजय भाई धन्यवाद जी वो ऑब्जेक्शन है भाई छोटू की टीम पे सहारनपुर की टीम पे अगर वो क्लियर होती है तो खेलेंगे मैच नहीं फिर वो कट हो जाएगी टीम भाई अगर ना प्रूफ दिखा पाई तो ये सेमीफाइनल है बरे नौ छे तो साइडा चेंज है जी नौ देवधर से नंदगढ़ यूके ओके ओके विजय बरे विजय मतलब यूके ठीक है विजय भाई दिलशाद ओए दिलशाद है साइडा चेंज हो गई इधर नौ उधर छे पैन कार्ड से आधार कार्ड का फादर नेम बना लो फादर नेम तो होंगे पैन कार्ड से वीरेंद्र भाई मेरे पास तो ना तो वो है ड्राइविंग लाइसेंस वोटर कार्ड तो होता ही वोटर कार्ड भी नहीं क्यों बना ही नहीं मतलब बनवाया नहीं मैंने नहीं वोट नहीं डाल कितने उम्र होगी उम्र तो मेरी 19.5 होगी अच्छा वो बनवाया नहीं पैन कार्ड वोटर आई डी नहीं बनवाई मैं वो चीज अलग है मुझे तो एक चीज मांग रहा वो कहाँ तो एक ही तरह की बात कर रहे हैं तो इसको तो कोई इलाज नहीं है फिर अठ का स्कोर हो गया बी अठ देवधर दस नंदगढ़ के जमटी बइएवाल के अठ स्कोर इधर दस आ जी देवधर दे रोकी जाए रामपुर के बेपन नवाजगढ़ नमाजपुर के नहीं निबड़ता यार जिन्ना चिर तेन मैं दसी दा गुड मॉर्निंग जी गोगी जी ਹੁਣ ਉਹ ਕਹਿੰਦੇ ਉਹ ਵੀ ਅੱਧਾ ਘੰਟਾ ਪੌਣਾ ਘੰਟਾ ਉਹ ਘਰੇ ਫੋਨ ਲਾਉਣਗੇ ਕਿਸੇ ਕੋਲ ਕਿਹੜਾ ਸਾਰਿਆਂ ਕੋਲ ਹੋਣਗੇ ਉਹਨਾਂ ਦੇ ਕੁਛ ਇਟਸ ਨੋਟ ਅ ਵੈਰੀ ਗੁੱਡ ਜੋ ਵੀ ਹੋ ਆਰਾਮ ਜੀ ਕਿਤਨੇ ਹੋ ਗਏ ਪੰਡਤ ਭਾਈ ਸਾਹਿਬ ਦੂਜੇ ਪਾਸੇ ਆਨੰਦਗੜ੍ਹ ਦੀ ਟੀਮ ਆ ਵੀ ਕੈਮਰੇ ਸਾਹਮਣੇ ਦੇਵਧਰ ਦੀ ਟੀਮ ਆ ਜੀ 10-8 ਸਕੋਰ ਆ ਜੀ ਆਨੰਦਗੜ੍ਹ ਚ ਜੌਂਟੀ ਖੇਡਦਾ ਉਧਰ ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ ਵੀਰੇ ਇਧਰ ਫਾਈਨਲ ਚ ਅਜੇ ਕਿੱਥੇ ਇਹਦਾ ਕੁਆਟਰ ਦਾ ਰੌਲਾ ਪਿਆ ਭਾਰਦਵਾਜ
ਸਹਾਰਨਪੁਰ ਤੇ ਆਬਜੈਕਸ਼ਨ ਦਾ ਰੌਲਾ ਪਿਆ ਪਿਆ ਬਈ ਰਾਜਵਿੰਦਰ ਚੈਣੇਵਾਲ ਸਟੇਜ ਤੇ ਆਵੇ ਜੀ ਰਾਜਵਿੰਦਰ ਚੈਣੇਵਾਲ ਰਾਜਵਿੰਦਰ ਚੈਣੇਵਾਲ ਸਟੇਜ ਤੇ ਆਈਏ ਕਮੇਟੀ ਨਾਲ ਸੰਪਰਕ ਕਰ ਲੈ ਵੀਰੇ ਰਾਜਵਿੰਦਰ ਚੈਣੇਵਾਲ ਉਹਨੂੰ ਮੜਾ ਹੈਰੀ ਨੂੰ ਬੁਲਾ ਕੇ ਬਾਈ ਜੇ ਨਾ ਫੈਸਲਾ ਹੋਇਆ ਮੈਂ ਚੱਲ ਜਾ ਤੇ ਅਸੀਂ ਫਿਰ ਸਤਿ ਸ੍ਰੀ ਅਕਾਲ ਬੁਲਾਵਾਂਗੇ ਹੋਰ ਹੁਣ ਅਸੀਂ ਕਿਤੇ ਬੈਠੇ ਰਹਾਂਗੇ ਉਰੇ ਪਹਿਲਾਂ ਬਹਿ ਕੇ ਆਪਾਂ ਕਾਹਨੂੰ ਖੱਜਲ ਹੁੰਦੇ ਹਾਂ ਨਾਲ ਬਾਬੇ ਹੋਰੀ ਦਾ ਆਤਮ ਨਹੀਂ ਰਿਹਾ ਬਾਨੀ ਬਾਈ ਟੀਮ ਕੋ ਇਲੈਕਸ਼ਨ ਹੈ ਨਾ ਹਮੇ ਇਸ ਪੇ ਕਿਆ ਕਰ ਸਕਤੇ ਹੈ ਬਾਈ ਹਮੇ ਤੋ ਚਲੋ ਠੀਕ ਹੈ ਖੇਲਤੇ ਹੈ ਪਹਿਲੇ ਇਕੱਠੇ हम बोल नहीं ना सकते भाई वो टीम को कन्फर्म होना चाहिए भाई क्योंकि हमें टीमों एक जैसी हैं दोनों भाई वो अगर हम बोलेंगे कि भाई है ना ना ही मैं किसी के घर गया हूँ भाई ना मैं चैनेवाल वालों के बंदों के घर गया हूँ एक दो एक आधे को छोड़ के ना मैं भाई सहारनपुर वाले बंदों के घर गया हूँ ना कि मैं बता दूँ कि वे सही हैं बंदे अगर मैं किसी के घर गया हूँ तो मुझे पता होगा भाई मैं बोल देता ना ना मैं चैनेवाल के घर गया हूँ किसी बंदे के अगर मेरे कहने से हो जाए तो फिर मैं तो बोल दूंगा कि सही है ना ये बात है मुझे तो एक जैसी है दोनों टीमें भाई फैसला करना है कमेटी ने जो करेगी वो हो जाएगा भाई ऐसी बात है भाई जी अगर कोई लोकल टीम होती जैसे वो नंदगढ़ खेल रही है मुझे पता है अकेले अकेले प्लेयर का कि कहाँ से है ना पंजाब की टीम है कोई और भी टीम है पंजाब की जो खेलती है जैसे सत्ते का टीम होगी कोई जौंटी की टीम हो जस्से की टीम हो तो मुझे पता है कि ये प्लेयर उसी गाँव का हो उसे मैं बोल भी सकता हूँ भाई ये बात है भाई जी कुछ नहीं बनया अजे गिला पीण पया वा पारस अजे कोई फैसला नहीं होया बई हरमन हर गया वीरे हरमन नंदगढ़ नू हर गया जौंटी नू ਉਹ ਬਾਲ ਵੇ ਜੌਂਟੀ ਯਾਰ ਓਕੇ ਓਕੇ ਰਜਵਾਨ ਵਾਲੀ ਵੀਰੇ ਕੋਈ ਗੱਲ ਆਪਾਂ ਕਹਿ ਨਹੀਂ ਸਕਦੇ ਹਨਾ ਨਾ ਹੀ ਆਪਾਂ ਆਹ ਗੱਲ ਕਹਿ ਸਕਦੇ ਹਾਂ ਵੀ ਆਹ ਹਿਸਾਬ ਕਿਤਾਬ ਉਹ ਕਮੇਟੀ ਨੇ ਦੇਖਣਾ ਜਿਵੇਂ ਵੀ ਹੋਊਗਾ ਬਈ ਰਵੀ ਦਾ ਮੈਚ ਬਾਕੀ ਹੈ ਬਈ ਓਬਜੈਕਸ਼ਨ ਹੈ ਥੋੜ੍ਹਾ ਟੀਮ ਪੇ ਰਵੀ ਵਾਲੀ ਹੈ ਅਗਰ ਉਹ ਕਲੀਅਰ ਹੋ ਗਿਆ ਫਿਰ ਚੈਣੇਵਾਲ ਕੇ ਸਾਥ ਮੈਚ ਹੋਗਾ ਰਵੀ ਦਾ ਸਹਾਰਨਪੁਰ ਦਾ ਬਈ ਉਹਨੂੰ ਫਾਈਨਲ ਚੱਲ ਪੈਣਾ ਸੀ ਬਈ ਫਾਈਨਲ ਅੱਧਾ ਫਿਰ ਆਉਣਾ ਉਹਨੂੰ ਵਧੀਆ ਵਧੀਆ ਹਰਜੋਤ ਵਧੀਆ ਬਈ ਹਰਜੋਤ ਜੋਲ ਬਹੁਤ ਵਧੀਆ ਬਈ ਜੀ ਇਹ ਮੈਚ ਆ ਬਈ ਕੈਮਰੇ ਸਾਹਮਣੇ ਦੇਵਦਾਰ ਜਮੁਨਾਨਗਰ ਦੀ ਟੀਮ ਆ ਬਈ ਰੋਕੀ ਜੈਰਾਮਪੁਰ ਅਤੇ ਵਿਪਨ ਖੇਡਦੇ ਆ ਬਈ ਦੂਜੇ ਪਾਸੇ ਟੀਮ ਨੰਦਗੜ੍ਹ ਦੀ ਹੈ ਨਾਲ ਜੌਂਟੀ ਬਈਏ ਵਾਲਾ ਖੇਡਦਾ ਸਹਾਰਨਪੁਰ ਪੇ ਓਬਜੈਕਸ਼ਨ ਹੈ ਬਈ ਚੈਣੇਵਾਲ ਕੀ ਟੀਮ ਕਾ ਜੀ ਵਧੀਆ ਵਧੀਆ ਵੀਰੇ ਸਮਾਂ ਨਿਊਜ਼ੀਲੈਂਡ ਬਹੁਤ ਵਧੀਆ ਬਈ ਉਹ ਬਿੱਟੇ
ਪੁਆਇੰਟ ਕਰਦੇ ਆ ਪਤਾ ਵੀਰੇ ਪੁਆਇੰਟ ਕੀ ਆ ਬਾਈ ਪੁਆਇੰਟ ਕਿੰਨੇ ਆ ਜੀ 11 ਇੱਧਰ 9 ਉੱਧਰ 9 11 ਸਕੋਰ ਆ ਜੀ 9 ਸਕੋਰ ਆਨੰਦਗੜ੍ਹ ਦੇ ਜੌਂਟੀ ਬਈਏਵਾਲ ਦੇ 11 ਸਕੋਰ ਦੇਵਦਰ ਜਮੁਨਾ ਨਗਰ ਦੀ ਟੀਮ ਦੇ ਜੀ ਵਰਿੰਦਰ ਜੀ ਐਡਾ ਗਿੱਲਾ ਪੀਣ ਨਹੀਂ ਦੇਖਿਆ ਮੈਂ ਤਿੰਨ ਚਾਰ ਸਾਲਾਂ ਦੇ ਕਰੀਅਰ ਦੇ ਵਿੱਚ ਇਹ ਜਿੰਨਾ ਕੁ ਕਰਦੇ ਆ ਹੀ ਕਰਦੇ ਆ ਐਡਾ ਜਿਹੜੇ ਬਾਲ ਕੋਈ ਮਾਰਨੀ ਨੀ ਬਾਬੇ ਦਿਨ ਚੜ ਗਿਆ ਦੇਖਲਾ ਸਿਪਾ ਸਿਪਾ ਵਧੀਆ ਵਧੀਆ ਵੀਰੇ ਨਾਗ ਸਿੱਧੂ ਕਲੱਬ ਸਰੀ ਚੇਂਜ ਹੋਈ ਹੈ ਬਾਈ ਕਿ ਸਕੋਰ ਲੱਗਿਆ ਚੇਂਜ ਆ ਬਾਈ 11-9 ਚੇਂਜ ਹੀ ਆ ਵੀਰੇ ਹਾਂਜੀ ਹਾਂਜੀ ਹਰਪ੍ਰੀਤ ਵੀਰੇ ਹਰਪ੍ਰੀਤ ਲਹਿੰਗੇ ਵਾਲਾ ਹੋਰ ਕੀ ਵਾਲਾ ਬਾਈ ਇਹ ਪਹਿਲਾ ਸੈਮੀ ਆ ਵੀਰੇ ਇੱਕ ਕੁਆਟਰ ਦਾ ਨਾ ਆਬਜੈਕਸ਼ਨ ਦਾ ਰੌਲਾ ਪਿਆ ਵਾ ਰਵੀ ਦਾ ਮੈਚ ਆ ਉਹ ਸਹਾਰਨਪੁਰ ਤੇ ਚੈਣੇ ਵਾਲਾ ਉਹ 'ਚ ਥੋੜ੍ਹਾ ਜਿਹਾ ਆਬਜੈਕਸ਼ਨ ਦਾ ਰੌਲਾ ਪਿਆ ਵਾ ਕਮੇਟੀ ਦਾ ਡਿਸੀਜਨ ਆਪਾਂ ਤੁਹਾਡੇ ਸਾਹਮਣੇ ਰੱਖਣ ਲੱਗੇ ਜਿਹੜਾ ਕਮੇਟੀ ਨੇ ਡਿਸੀਜਨ ਲਿਆ ਜੀ ਕਮੇਟੀ ਵਾਲੇ ਵੀਰ ਕਹਿੰਦੇ ਵੀ ਸੱਜਣ ਸਹਾਰਨਪੁਰ ਦੀ ਟੀਮ ਦੇ ਖਿਡਾਰੀਆਂ ਦੇ ਜਿਹਨਾਂ ਦੇ ਇਤਰਾਜ ਲੱਗਿਆ ਸੀ ਉਹਨਾਂ ਦੇ ਪ੍ਰੂਫ ਸਹੀ ਨਹੀਂ ਹੈਗੇ ਇਸ ਕਰਕੇ ਵੀਰੇ ਉਹ ਟੀਮ ਸਕਰੈਚ ਕੀਤੀ ਗਈ ਹੈ ਜੀ ਮੈਂਡੀ ਸ਼ਰਮਾ ਕਲੱਬ ਚੈਣੇਆਲ ਦੀ ਟੀਮ ਦਾ ਮੈਚ ਸ਼ਾਮਲੀ ਦੀ ਟੀਮ ਦੇ ਨਾਲ ਹੈ ਵੀਰੇ ਇਹ ਪ੍ਰਬੰਧਕੀ ਕਮੇਟੀ ਦਾ ਫੈਸਲਾ ਹੈ ਲਓ ਜੀ ਸਹਾਰਨਪੁਰ ਦੀ ਟੀਮ ਸਕਰੈਚ ਕਮੇਟੀ ਵੱਲੋਂ ਜੀ ਹੁਣ ਚੈਣੇਆਲ ਤੇ ਸ਼ਾਮਲੀ ਦਾ ਦੂਜਾ ਸੈਮੀ ਫਾਈਨਲ ਹੋਣਾ ਵੀਰੇ ਚੈਣੇਆਲ ਤੇ ਸ਼ਾਮਲੀ ਦੂਜਾ ਸੈਮੀ ਇੱਧਰ ਕੀ ਸਾਹਿਬ ਇੱਕ ਚ ਕਹਿ ਦੀ ਕੀ ਬੋਲਦੀਆਂ ਉਹਨਾਂ ਦਾ ਜਦੋਂ ਨੂੰ ਆਉਣਗੇ ਉਹਨੂੰ ਨਿਬੜ ਜੂ ਇਹ ਅੰਬਲਾ ਵਾਲਾ ਜਿੱਧਰ ਮੈਂ ਆਓ ਯਾਰ ਕਿੱਧਰ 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 ਇਹਦੇ ਵਿੱਚ ਰੱਖ ਦੋ ਓਏ ਭਈਆ ਸਾਇਲੈਂਟ ਕਰਕੇ ਰੱਖ ਕੇ ਜਾਓ ਪਹਿਲਾਂ ਵੀ ਵੱਜਿਆ ਮੈਂ ਕਰੇ ਫਿਰ ਇਹ ਬੋਲੋ ਚੱਲ ਪਾ ਰਹੇ ਆ
ਉਧਰ ਬੋਲਦੇ ਨੇ ਉਹਨਾਂ ਦਾ ਸਾਨੂੰ ਬੋਲਦੇ ਬੋਲਦੇ ਇੰਨੇ ਜਿੰਨੇ ਆਉਣਗੇ ਤੁਹਾਨੂੰ ਇਹ ਦਿਖਾ ਲਾਈ ਜੀ ਇੱਕ ਨੰਬਰ ਗਰਾਊਂਡ ਦੇ ਵਿੱਚ ਟੀਮਾਂ ਆਉਣ ਭਰਾ ਬਣ ਕੇ ਸੈਕਿੰਡ ਸੈਮੀ ਵਾਲੀਆਂ ਅਮਰੀਕ ਬਾਲ ਪਹੁੰਚਦੀ ਕਰਿਓ ਬਾਈ ਗਰਾਊਂਡ ਨੰਬਰ 1 ਦੇ ਵਿੱਚ ਬਾਲ ਪਹੁੰਚਦੀ ਕਰ ਦਿਓ ਮੇਰੀ ਬੇਨਤੀ ਹੈ ਵੀਰਾਂ ਨੂੰ ਇੱਕ ਨੰਬਰ ਗਰਾਊਂਡ ਦੇ ਵਿੱਚ ਜਿਹੜੀ ਬਾਲ ਆ ਪਹੁੰਚਦੀ ਕਰ ਦਿਓ ਇੱਥੇ ਰੱਖ ਦੀ ਬਈ ਮੈਂਡੀ ਸ਼ਰਮਾ ਕਲੱਬ ਚੈਣਿਆਂ ਦੀ ਟੀਮ ਆ ਗਈ ਹੈ ਜੀ ਸ਼ਾਮਲੀ ਵਾਲੇ ਮੁੰਡੇ ਗਰਾਊਂਡ ਨੰਬਰ 1 ਜਾਓ ਜੀ ਸ਼ਾਮਲੀ ਦੀ ਟੀਮ ਗਰਾਊਂਡ ਨੰਬਰ 1 ਜਾ ਜੇ ਨਾਲ ਹੀ ਗੁਰਲਾਲ ਪੁਆਇੰਟ ਪੁੱਛੀ ਰਾਮ ਬਾਈ ਤੋਂ ਕਿੰਨੇ ਕਿੰਨੇ ਹੋ ਗਏ ਦੋਨੋਂ ਟੀਮਾਂ ਦੇ ਬਹੁਤ ਵਧੀਆ ਸੈਮੀ ਖੇਡਿਆ ਜਾ ਰਿਹਾ ਹੈ ਵੇਖਾਂਗੇ ਕਿਹੜੀ ਉਹ ਟੀਮ ਹੋਵੇਗੀ ਜਿਹਨਾਂ ਨੇ ਫਾਈਨਲ ਵਿੱਚ ਪ੍ਰਵੇਸ਼ ਕਰ ਜਾਣਾ ਪਹਿਲੀ ਟੀਮ ਕਿਹੜੀ ਭਾਗਾਂ ਵਾਲੀ ਹੋਵੇਗੀ ਅੱਜ ਖਰੌਦੀ ਦਾ ਜੋ ਫਾਈਨਲ ਖੇਡੇਗੀ ਸਮੇਂ ਨੇ ਫੈਸਲੇ ਕਰਨੇ ਨੇ ਇੱਕ ਵਾਰੀ ਪੈਣ ਜੂਰ ਸਾਂਝੇ ਕਰਦੀ ਮੇਰਾ ਵੀ ਰਾਮ ਜੀ ਕੀ ਸਕੋਰ ਆ 9-12 ਸਕੋਰ ਆ ਵੀਰੇ 9 ਆਨੰਦਗੜ 12 ਦੇਵਗੜ ਨੌ ਨੰਬਰ ਹੈ ਜਿਹੜੇ ਉਹ ਆਨੰਦਗੜ ਦੀ ਟੀਮ ਦੇ ਔਰ 12 ਨੰਬਰ ਹੈ ਦੇਵਗੜ ਦੀ ਟੀਮ ਦੇ 9 ਤੇ 12 ਦੇ ਜਿਹੜਾ ਮੈਚ ਆ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ ਦੇਵਗੜ ਮੇਰੇ ਨਾਲ ਵਟਸਐਪ ਤੇ ਕਰ ਦੋ ਕਿਹੜਾ ਗੜ ਦੇਵਗੜ ਭਾਈ ਜੀ ਸਾਹਮਣੇ ਦੀ ਟੀਮ ਆਵੇ ਬਾਈ ਗਰਾਊਂਡ ਨੰਬਰ 1 ਦੇ ਵਿੱਚ ਭਾਈ ਜੀ ਸਾਹਮਣੇ ਦੀ ਟੀਮ ਦੇ ਖਿਡਾਰੀ ਆ ਜਾਣ ਮੇਰੀ ਬੇਨਤੀ ਆ ਭਰਾ ਬਣ ਕੇ ਇੱਕ ਨੰਬਰ ਗਰਾਊਂਡ ਦੇ ਵਿੱਚ ਮੁੰਡੇ ਆਉਣ ਮੇਰੀ ਬੇਨਤੀ ਹੈ ਵੀਰੇ ਉਧਰ ਚੈਣਿਆਂ ਦੀ ਟੀਮ ਜਿਹੜੀ ਗਰਾਊਂਡ ਦੇ ਅੰਦਰ ਔਰ ਸਾਹਮਣੇ ਦੀ ਟੀਮ ਦੇ ਖਿਡਾਰੀ ਜਿਹੜੇ ਆ ਜਾਣਗੇ ਸੰਦੀਪ ਬਾਈ ਹੈਰੀ ਰੁਬਲ ਆ ਮੁੰਡਿਆਂ ਨੂੰ ਮਿਲਵਾ ਕੇ ਯਾਰ ਚੇਂਜ ਆ ਬਾਈ 12 ਨੌ ਚੇਂਜ ਹੀ ਆ ਵੀਰੇ ਪੁੱਜ ਗਏ ਭਾਈ ਰਿੰਕੂ ਮੱਲੇ ਵਾਲੀ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਗਰਾਊਂਡ ਨੰਬਰ 1 ਦੇ ਵਿੱਚ ਆ ਜਾਵੇ ਉਹਦੇ ਸਾਥੀ ਦੀ ਵੇਟ ਕਰ ਰਹੇ ਆ ਚੈਪਲ ਜੀ ਇੱਧਰ ਮੈਚ ਕਰਾਓ ਜੀ ਕਰਵਾ ਦਿਓ ਐਂ ਨਾ ਕਰੋ ਮਹਾਵੀਰ ਜੀ ਮੈਚ ਕਰਵਾ ਦਿਓ ਜੀ 1 ਨੰਬਰ ਗਰਾਊਂਡ ਚਲ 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 ਚਲ
12 9 हेलो भाई रेफरी लाओ जी इधर उधर कितने जी 13 ते 9 जी 4 पॉइंटां दी लीड आ 13 ते 9 बहुत वधिया मैच खेडा जा रहा है 13 ते 14 करन दे लई मुंडे अगली सर्विस करन दे लई तैयार पर तैयार नहीं बड़ा वधिया मुकाबला खेडा जा रहा है हरियाणा दी धरती है और ਬੈਸਟਾਂ ਦੇ ਲਈ ਅੱਜ ਕਹਿੰਦੇ 21 100 ਰੁਪਇਆ ਦਿੱਤਾ ਜਾਵੇਗਾ ਤਿੰਨ ਜਿਹੜੇ ਬੈਸਟ ਖਿਡਾਰੀ ਐਲਾਨੇ ਜਾਣਗੇ ਫੈਸਲਾ ਬਾਈ ਇੱਕ ਵਾਰ ਤਾਂ ਹੋ ਗਿਆ ਜੀ 13 ਤੋਂ 14 ਕਰਨ ਦੇ ਲਈ ਸਕ੍ਰੈਚ ਕਰਦੀ ਟੀਮ ਸਹਾਰਨਪੁਰ ਦੀ ਬਾਈ ਪ੍ਰੂਵ ਨਾ ਦਿਖਾ ਬਾਈ ਕੰਮ ਦਿਖਾ ਦੇ ਹੌਲੀ ਹੌਲੀ ਕਰਕੇ ਮੁੰਡੇ ਅਗਾਹ ਵੱਲ ਨੂੰ ਵਧਦੇ ਤੁਰੇ ਜਾ ਰਹੇ ਨੇ ਬੜਾ ਵਧੀਆ ਮੁਕਾਬਲਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਹਾਂ ਬੜੀਆਂ ਤਗੜੀਆਂ ਤਗੜੀਆਂ ਟੀਮਾਂ ਜਿਸ ਧਰਤੀ ਤੇ ਪਹੁੰਚੀਆਂ ਔਰ ਵੇਖਾਂਗੇ ਕਿਹੜੀਆਂ ਟੀਮਾਂ ਦਾ ਫਾਈਨਲ ਹੋਵੇਗਾ ਬਹੁਤ ਵਧੀਆ ਟੂਰਨਾਮੈਂਟ ਜਿਹੜਾ ਭਰਾਵਾਂ ਨੇ ਆਰਗੇਨਾਈਜ਼ ਕੀਤਾ ਬੜੇ ਵਧੀਆ ਪ੍ਰਬੰਧ ਔਰ ਬਹੁਤ ਜਲਦੀ ਫੈਸਲੇ ਹੋਣਗੇ ਚੌਦਾਂ ਨੌ ਸਕੋਰ ਹੋ ਗਏ ਵੀਰੇ क्या हो गया भाई क्यों क्या हो गया कर लो भाई कमेटी से बात कहना नेट का सोना ਸਹਾਰਨਪੁਰ ਦੀ ਟੀਮ ਕੱਟ ਕਰਦੀ ਵੀਰੇ ਮਤਲਬ
हेलो ਲਾਵੀ 14 ਤੇ 11 ਦੀ ਟੱਕਰ ਹੈ ਖੇਡ ਦੇ ਮੈਦਾਨ ਦੇ ਵਿੱਚ ਇਧਰ 14 ਨੰਬਰ ਜਿਹੜੇ ਦੇਵਦਰ ਦੀ ਟੀਮ ਦੇ ਨੇ ਔਰ 11 ਪੁਆਇੰਟ ਹੈ ਜਿਹੜੇ ਦੰਦਗੜ ਦੀ ਟੀਮ ਦੇ ਬੜਾ ਤਗੜਾ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਸਾਰਪੁਰ ਦੀ ਟੀਮ ਕੱਟ ਕਰਦੀ ਬਾਈ ਪ੍ਰੂਫ ਨਾ ਦਿਖਾ ਭਾਈ ਵੀਰੇ ਬਾਣ ਕਰਕੇ ਸੱਦਿਆ ਦੂਰੀਆਂ ਤੈਅ ਕੀਤੀਆਂ ਸੋਹਣਾ ਵੀਰਾ ਜੇ ਅੱਜ ਆ ਮੈਚ ਹੁਣ ਇਥੋਂ ਲੀਡ ਪੜ ਕੇ ਜਿੱਤੇ ਤੇ ਤੈਨੂੰ ਫੇਰ ਮੰਨੀਏ ਆਓ ਦੁਨੀਆ ਵਾਲੀਬਾਲ ਦਾ ਪ੍ਰਿੰਸ ਕਹਿੰਦੀ ਹੈ ਤੈਨੂੰ ਵੀ ਫੇਰ ਤਗੜੀ ਬਾਣ ਜਿਹੜੀ ਮੁੰਡੇ ਨੇ ਲਾ ਦਿੱਤੀ ਹੈ ਇਧਰਲੇ ਪਾਸੇ ਗਰਾਊਂਡ ਨੰਬਰ 1 ਦੇ ਵਿੱਚ ਵੀ ਜਿਹੜਾ ਸੈਮੀ ਫਾਈਨਲ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ ਇੱਕ ਪਾਸੇ ਟੀਮ ਜਿਹੜੀ ਮੈਂਡੀ ਸ਼ਰਮਾ ਕਲੱਬ ਚੈਨੇਵਾਲ ਦੀ ਆ ਔਰ ਦੂਜੇ ਪਾਸੇ ਮੁੰਡੇ ਜਿਹੜੇ ਸ਼ਾਮਲੀ ਤੋਂ ਆਏ ਨੇ ਯੂਪੀ ਵਾਲੇ ਮੁੰਡਿਆਂ ਦੀ ਕਹਿੰਦੇ ਮੇਰੇ ਮਿੱਤਰੋਂ ਖੇਡਦਾ ਅੰਦਾਜ਼ ਬੜਾ ਵੱਖਰਾ ਹੈ ਇਧਰ 11 ਤੋਂ 12 ਨੰਦਗੜ ਦਾ ਧੱਤੂ ਕਰੇਗਾ ਜਾਂ ਬਈਆਂ ਦਾ ਜੁੰਡੀ ਹੈ ਆਓ ਸਮੇਂ ਨੇ ਫੈਸਲੇ ਜਿਹੜੇ ਕਰ ਦੇਣੇ ਨੇ ਵੀ ਸਮੇਂ ਜਿਹਾ ਬਲਵਾਨ ਤੇ ਨਾ ਭਲਵਾਨ ਕੋਈ ਹੈ ਆਖਿਰ ਵੱਡਿਆਂ ਵੱਡਿਆਂ ਦੀ ਕੰਡ ਲਾ ਦਿੰਦਾ ਹੈ ਹਿੰਮਤ ਕਰਕੇ ਦੇਖ ਲਾ ਜੇ ਗੱਲ ਬਣ ਜਾਵੇ ਅੱਗੇ ਵਧਣ ਲਈ ਕੌਣ ਕਿਸੇ ਨੂੰ ਰਾਹ ਦਿੰਦਾ ਤੇ ਬਾਕੀ ਦੁੱਖ ਤੇ ਸਾਰੇ ਹੱਸ ਕੇ ਜਰ ਜਾਈਏ ਆ ਬੇਬੀ ਨੂੰ ਇੱਕ ਤੇਰਾ ਦੁੱਖ ਰਵਾ ਜਾਂਦਾ ਸਮੇਂ ਜਿਹਾ ਬਲਵਾਨ ਤੇ ਨਾ ਭਲਵਾਨ ਕੋਈ ਹੈ ਆਖਿਰ ਵੱਡਿਆਂ ਵੱਡਿਆਂ ਦੀ ਕੰਡ ਲਾ ਦਿੰਦਾ ਗਰਾਊਂਡ ਹੀ ਬੰਦ ਸੀ ਸੰਦੀਪ ਫਿਰ ਆਲਾ ਇੱਧਰ ਰੱਖ ਲੈਂਦਾ ਮੁੜ ਕੇ ਜਾਣਾ ਔਖਾ ਹੋ ਜਾਂਦਾ ਨਾ ਤੇ ਜੈ ਰਾਮਪੁਰ ਵਾਲਿਆ ਗਰਾਊਂਡ ਹੀ ਬੰਦ ਸੀ ਦੋ ਘੰਟੇ ਹੋ ਗਏ ਬਾਈ ਕੀ ਕਰਨਾ ਔਖਾ ਹੋ ਜੂਗਾ ਕਰਕੇ ਤੇ ਆ ਗਏ ਸੀ ਸਾਰੇ ਲਾਈਵ ਵਾਲੀ ਜਿਸ ਦਾ ਬਾਲਾ ਮੈਂ ਦਿਖਾ ਕੇ ਹੀ ਲਾਵਾਂਗੇ ਉਹ ਤੇ ਕੈਮਰਾ ਫਿਰ ਇਹਨੂੰ ਕਾਬੂ ਕਰਨਾ ਔਖਾ ਦੋ ਤਿੰਨ ਨੰਬਰ ਹੀ ਰਹਿ ਗਿਆ ਮੈਚ ਦੇ ਵਿੱਚ ਮੁੰਡਾ ਕਦੇ ਬੱਲੇ ਬੱਲੇ ਕਰਵਾ ਰਿਹਾ ਹੈ ਮੈਂ ਬੇਨਤੀ ਕਰਦਾ ਜਿੰਨੇ ਵੀ ਸੰਗ ਪਿਆਰੇ ਦੋਨੋਂ ਸੈਮੀ ਹੈ ਬੜੇ ਚੋਟੀ ਦੇ ਖੇਡੇ ਜਾ ਰਹੇ ਹੈ ਔਰ ਵੀਰ ਬਣ ਕੇ ਯਾਰ ਇੱਕ ਵਾਰੀ ਆ ਟੀਮਾਂ ਲਈ ਤਾੜੀ ਮਾਰਦੇ ਯਾਰ ਕੱਲ ਦੇ ਖੇਡੀ ਤੁਰੇ ਆਉਂਦੇ ਮੁੰਡੇ ਆ ਬਹੁਤ ਜ਼ੋਰ ਲੱਗਦਾ ਗਰਾਊਂਡਾਂ ਦੇ ਵਿੱਚ ਪਰ ਸਾਹਮਣੇ ਦੇਖਾਂਗੇ 11 ਤੋਂ 12 ਆਓ ਬਈਆਂ ਦਾ ਜੁੰਡੀ ਕਰਨ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ ਬੱਲੇ ਆਓ ਸਵਾਲ ਕਰ ਦਿੱਤਾ 12 14 ਸੁਣਿਆ ਨਹੀਂ ਉਹ ਰੀਸਾਂ ਦੇ ਰੀਆਂ ਨੰਬਰ ਮੁੰਡੇ ਨੇ 12ਵਾਂ ਜੋੜ ਦਿੱਤਾ ਆਪਣੀ ਟੀਮ ਦੇ ਲਈ 12 ਤੇ 14 ਦੀ ਟੱਕਰ ਹੈ ਇਧਰ ਗਰਾਊਂਡ ਨੰਬਰ 1 ਦੇ ਵਿੱਚ ਵੀ ਹੈ ਜਿਹੜਾ ਸੈਮੀ ਮੁਕਾਬਲਾ ਹੈ ਮਰਦੈੜੀ ਪਿੰਡ ਹੈ ਅੰਗਰੇਜ਼ ਦਾ ਔਰ ਚੁੰਬਰ ਕਹਿੰਦੇ ਖੇਡ ਰਿਹਾ ਮੈਂਦੀ ਸ਼ਰਮਾ ਕਲੱਬ ਚੈਨੇਵਾਲ ਦੀ ਟੀਮ ਲਈ ਹੈ ਇੱਕ ਪਾਸੇ ਹੈ ਜੁਝਾਰ ਦਾ ਕਹਿੰਦੇ ਛੋਟਾ ਵੀਰ ਖੇਡਦਾ ਨਾਨਕ ਤੇ ਨਾਲ ਮੱਲਿਆਲ ਪਿੰਡ ਦਾ ਰੇਕੂ ਆਇਆ ਹੋਇਆ ਹੈ ਇੱਕ ਪਾਸੇ ਚੈਨੇਵਾਲੀ ਆ ਬਾਬਾ ਰਾਜਵਿੰਦਰ ਵਰਗੇ ਉਹ ਕਹਿੰਦੇ ਪਰਮ ਵਰਗੇ ਵਾਲੀਬਾਲ ਦੀ ਦੁਨੀਆ ਦੇ ਵੱਡੇ ਖਿਡਾਰੀ ਬਣ ਗਏ ਨੇ ਤੇ ਸ਼ਾਮਲੀ ਵਾਲਿਆਂ ਨੇ ਵੀ ਮੇਰੇ ਮਿੱਤਰੋ ਆਓ ਪ੍ਰਦਰਸ਼ਨ ਚੋਟੀ ਦਾ ਹੀ ਕੀਤਾ ਅਜਦੇ ਆ ਵੱਡੀਆਂ ਵੱਡੀਆਂ ਟੀਮਾਂ ਦੀਆਂ ਗੱਡੀਆਂ ਜਿਹੜੀਆਂ ਬੈਕ ਲਵਾ ਦਿੱਤੀਆਂ ਮੁੰਡਿਆਂ ਨੇ ਸ਼ਾਮਲੀ ਟੀਮ ਦਾ ਮੈਚ ਚੈਨੇਵਾਲ ਕੇ ਸਾਥ ਚੱਲ ਰਿਹਾ ਹੈ ਬਾਈ ਸੈਮੀ ਫਾਈਨਲ ਮਿੱਤਰੋ ਮੈਨੂੰ ਵੱਡਾ ਲੱਗਦਾ ਹੈ ਪਰ ਬਈਏ ਵਾਲੀਆ ਫਿੱਟ ਹੋ ਜਾ ਆਓ ਸੋਹਣਿਆ ਚੰਡੀਗੜ੍ਹ ਇੱਥੋਂ ਤੈਨੂੰ ਬਹੁਤ ਦੂਰ ਪੈ ਜਾਣਾ ਆ ਮੈਚ ਜਿੱਤਣ ਦੇ ਲਈ ਜ਼ੋਰ ਤੇ ਲਾਉਣਾ ਪਊਗਾ ਆਓ ਮੁੰਡਾ ਖਿੰਡ ਪਰਿਵਾਰ ਦਾ ਬੱਲੇ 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 ਸਵਾਦ ਕਹਿੰਦੇ ਵੱਖਰਾ ਆਓ ਵੀ ਲੱਗਦੀ ਜਵਾਨੀ ਚੰਗੀ ਆ ਹੱਸਦੀ ਤੇ ਖੇਡਦੀ ਆ ਜੱਜਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ 13 14 ਹੋ ਗਏ ਮੇਰੇ ਹਿਸਾਬ ਨਾਲ ਭਾਈ ਨੰਬਰ ਚੋਬਰ ਨੇ 13ਵਾਂ ਜੋੜ ਦਿੱਤਾ ਆਪਣੀ ਟੀਮ ਦੇ ਲਈ ਰਾਮ ਜੀ 13 14 ਹੋ ਗਏ 13 ਤੇ 14 ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਬਾਈ ਰਾਮ ਦਾ ਵੀ ਜਿਹਨੇ ਬਹੁਤ ਵੱਡੀ ਜ਼ਿੰਮੇਵਾਰੀ ਸਾਂਭੀ ਹੈ ਮਹਾਵੀਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਪੁਆਇੰਟ ਦੱਸ ਦਿਓ ਜੀ ਕਿੰਨੇ ਕਿੰਨੇ ਹੋ ਗਏ 6-0 ਉਧਰ ਚੈਨੇਵਾਲ ਦੇ 6 ਆ ਸਾਂਵਲੀ 0 ਵੀਰੇ
6 ਨੰਬਰ ਮਹਾਵੀਰ ਜੀ ਮੈਂਡੀ ਸ਼ਰਮਾ ਕਲਬ ਜੈਨੇਵਾਲ ਹਾਂਜੀ ਔਰ ਦੂਜੇ ਪਾਸੇ ਖਾਤਾ ਨਹੀਂ ਖੁੱਲਿਆ ਸ਼ਾਮਲੀ ਦੀ ਟੀਮ ਦਾ ਇਧਰ 13 ਤੇ 14 ਬਿਲਕੁਲ ਬਰਾਬਰੀ ਤੇ ਮੈਚ ਖੇਡਿਆ ਜਾ ਰਿਹਾ ਹੈ ਟੀਮਾਂ ਤਗੜੀਆਂ ਬਣ ਕੇ ਆਈਆਂ ਹੋਈਆਂ ਨੇ ਪਰ ਇਧਰਲੇ ਪਾਸੇ ਮੱਲੇ ਵਾਲੀਆਂ ਅੱਜ ਮੇਰੇ ਮਿੱਤਰ ਉਧਾਰਾ ਮੰਗਿਆ ਮੁੰਡਿਆਂ ਨੇ ਆਓ ਚੋਬਰ ਕਹਿੰਦੇ ਬਾਲਾਂ ਟਿਕਾਣੇ ਦੀਆਂ ਲਾਈ ਤੁਰਿਆ ਆਉਂਦਾ ਹੈ ਖੇਡ ਦੇ ਮੈਦਾਨ ਦੇ ਵਿੱਚ ਐਂ ਕਹਿੰਦੇ ਕਮਾਲ ਕਰੀ ਪਈ ਹੈ 6-0 ਇਧਰ 13 ਤੇ 14 ਦੀ ਟੱਕਰ ਹੈ ਠੰਡੇ ਠਾਰ ਪਾਣੀ ਦੀ ਘੁੱਟ ਭਰੀ ਖਰਾਰੀਆਂ ਨੇ ਔਰ ਦੇਖਾਂਗੇ ਹੁਣ ਪਾਣੀ ਹੈ ਕਿਹਦੀਆਂ ਆਸਾਂ ਦੇ ਫਿਰਦਾ ਔਰ ਮੇਰੇ ਮਿੱਤਰੋ ਮਨੋ ਮੁਰਾਦਾਂ ਜਿਹੜੀਆਂ ਪੂਰੀਆਂ ਹੋਣਗੀਆਂ ਅਬਜੈਕਸ਼ਨ ਤਾਂ ਬਾਈ ਚੈਣੇਵਾਲ ਦੀ ਟੀਮ ਅੰਗਰੇਜ਼ ਨੰਬਰ 7 ਤੋਂ ਲੈ ਕੇ ਉਹ ਆਪਣੇ ਪ੍ਰੂਫ ਨਹੀਂ ਦਿਖਾ ਪਾਈ ਬਾਈ ਇਧਰ 13 14 ਇਸ ਲਈ ਕਮੇਟੀ ਨੇ ਕੱਟ ਕਰਦੀ ਬਾਈ ਹੁਣ ਚਾਹ ਆਵੇ ਤਾਜੀ ਜੀ ਬਣ ਕੇ ਯਾਰ ਹੁਣ ਚਾਹ ਆਵੇ ਨਾ ਤਾਜੀ ਸਾਂਵਲੀ ਮੈਕਸ ਨਹੀਂ ਪਤਾ ਬਾਈ ਕੌਣ ਹੈ ਜੀ ਚੈਣੇਵਾਲ ਚ ਅੰਗਰੇਜ਼ ਮਰਦਾ ਖੇੜੀ ਤੇ ਰਿੰਕੂ ਮੱਲੇ ਵਾਲਾ ਗੁੱਡ ਮਾਰਨਿੰਗ ਜੀ ਰਾਜੂ ਜੀ ਚੱਲੀ ਜਾਂਦਾ ਸਾਂਵਲੀ ਨਾਲ ਚੈਣੇਵਾਲ ਦਾ ਵੀਰੇ ਸੈਮੀ ਮੈਚ ਲੀਡ ਹੈ ਜੀ 13 ਤੇ 14 ਬੜਾ ਤਕੜਾ ਮੁਕਾਬਲਾ ਇਧਰਲੇ ਪਾਸੇ ਵੀ ਖਿਡਾਰੀਆਂ ਦੀ ਮਿਹਨਤ ਜਿਹੜੀ ਸਿਰ ਚੜ ਕੇ ਬੋਲ ਰਹੀ ਹੈ ਇੱਕ ਪਾਸੇ ਮੁੰਡੇ ਦੇਵਧਰ ਵਾਲੇ ਪੰਜਾਬ ਹਰਿਆਣੇ ਦੇ ਅੱਜ ਕੱਲ ਸਾਰੇ ਮੇਲੇ ਖੇਡਦੇ ਨੇ ਪਰ ਬਾਲ ਜਿਹੜੀ ਆਊਟ ਗਈ ਚਲੀ ਇੱਕ ਤੇ ਲਾਈਵ ਹੈ ਨਹੀਂ ਕੋਈ ਵੀਰੇ ਬਲੀਆ ਰਿੱਧੀ ਖੀਰ ਤੇ ਬਣ ਗਿਆ ਦਲੀਆ ਪਰ ਹੁਣ ਦੇਖਾਂਗੇ ਦਲੀਏ ਤੋਂ ਕੀ ਬਣਦਾ ਹੈ ਇਧਰ ਕਹਿੰਦੇ ਬਾਬਾ ਜੀ ਨੇ ਡਾਂਤਰ ਮੰਤਰ ਮਾਰ ਦਿੱਤੇ ਨੇ 14 ਤੇ 13 ਦੀ ਟੱਕਰ ਹੈ 14 ਤੋਂ 15 ਕਰਨ ਦੇ ਲਈ ਆਓ ਮੁੰਡੇ ਖੇਡ ਦੇ ਮੈਦਾਨ 'ਚ ਤਿਆਰ ਬਰ ਤਿਆਰ ਨੇ ਆਹ ਜੁਮਰਾਂ ਨੇ ਸਰਵਿਸ ਕਰ ਦਿੱਤੀ ਹੈ ਪਈ ਵਾਲੀਆ ਇੱਕ ਗੱਲ ਹੋਰ ਆ ਜੇ ਆਹ ਮੁੰਡੇ 15ਵਾਂ ਜੋੜ ਗਏ ਤੇ ਜੋੜਨਗੇ ਫਿਰ 16ਵਾਂ ਵੀ ਜੇ 15ਵਾਂ ਜੋੜ ਗਏ ਤੇ ਹੌਸਲਾ ਜਿਹੜਾ ਬੁਲੰਦ ਹੋ ਜਾਣਾ ਹੈ ਆਹ ਖੇਡ ਦੇ ਮੈਦਾਨ ਦੇ ਵਿੱਚ ਜੁਮਰ ਅਗਲੀ ਸਰਵਿਸ ਕਰ ਚੁੱਕੇ ਨੇ 15 ਤੋਂ ਖੇਡ ਦੇ ਮੈਦਾਨ 'ਚ ਹੋਣਗੇ 16 14 ਤੋਂ 15 ਤੇ ਜਾਫਰ ਉਧਰਲੇ ਪਾਸੇ ਸਰਵਿਸ ਹੁੰਦੀ ਆ ਚੇਂਜ ਗੱਲ ਦੇ ਸਮੇਂ ਦੀ ਆ ਵੀ 64 ਫੁੱਟ ਥਾਂ ਵਿੱਚ 12 ਖੜਦੇ ਅੱਜ ਵੇਖੀ ਚੰਦ ਕਿਵੇਂ ਨਵੇਂ ਚੜਦੇ ਨਵਾਂ ਬਣਦਾ ਰਿਕਾਰਡ ਤੇ ਪੁਰਾਣਾ ਟੁੱਟੂਗਾ ਅੱਜ ਖਰੌਦੀ ਦਾ ਮੇਲਾ ਦੇਖੋ ਕੌਣ ਲੁੱਟੂਗਾ ਪੈਣਗੀਆਂ ਸ਼ਾਟਾਂ ਤੇ ਸਮੈਸ਼ ਵੱਜੂਗੀ ਹੁਣ ਗੱਲ ਮਿੱਤਰੋ ਟਿਕਾਣੇ ਲੱਗੂਗੀ ਹੁਣ ਗੱਲ ਮਿੱਤਰੋ ਟਿਕਾਣੇ ਲੱਗੂਗੀ ਗੱਲ ਦੇ ਟਿਕਾਣੇ ਲੱਗ ਕੇ ਰਹਿਣੀ ਹੈ ਇੱਕ ਅੱਧੀ ਹੈ ਰੋਕੀ ਦੇ ਝਾਫੇ ਚ ਆ ਗਈ ਹੈ ਤੇ ਪਊਗਾ ਥਾੜ ਟੱਪਈ ਗੱਲ ਇਹ ਪੱਕੀ ਹੈ ਤੇ ਪਛੜਾ ਵੀ ਮੌਕੇ ਦੀ ਭਾਲ ਦੇ ਵਿੱਚ ਆ ਪੂਰਾ ਵੀ ਬਾਲ ਕੋਈ ਆਵੇ ਸਹੀ ਹੈ ਤੇ ਮੋਰ ਬਣਾ ਦੇਣਾ ਉਹ ਸਾਹਮਣੇ ਕਦੇ ਜ਼ੋਰ ਲੱਗਿਆ ਹੋਇਆ ਮੁੰਡੇ ਭੱਜੇ ਫਿਰਦੇ ਆ ਖਰੌਦੀ ਦੀ ਧਰਤੀ ਆ ਦੋਨੋਂ ਸੈਮੀ ਚੱਲ ਰਿਹਾ ਹੈ ਇਹ ਤੋਂ ਬਾਅਦ ਇੱਕ ਫਾਈਨਲ ਮੈਚ ਬਾਕੀ ਆ ਤੇ ਫੈਸਲੇ ਤੇ ਫੇਰ ਹੋਣਗੇ ਬਈਏਵਾਲ ਦਾ ਜੋਟੀ ਹਰਮਨ ਬੱਲੇ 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 ਆ ਵੱਜ ਜਾ ਹਰਮਨ ਉਹ ਸਾਰਾ ਥੋੜਾ ਕਿਤੇ ਤੇਰੇ ਦੀ ਨਾ ਜੇ ਸੋਹਣਿਆ ਵੀਰਾ ਭੱਜ ਕੇ ਰਹਿ ਅੱਜ ਤੇ ਉਹ ਬੱਲੇ ਬੱਲੇ ਕਰਵਾਉਣੀ ਪਊਗੀ ਪੱਟੀਆਂ ਤੋੜਨੀਆਂ ਪੈਣਗੀਆਂ ਨੰਬਰ ਜੋੜਨੇ ਪੈਣਗੇ ਅੱਜ ਦੇ ਕਹਿੰਦੇ ਬੱਲਾ ਬੱਲਾ ਹੋ ਗਿਆ ਮੈਚ ਸਾਰੇ ਬੜੇ ਚੋਟੀ ਦੇ ਖੇਡੇ ਗਏ ਨਾ ਤੇ ਇਹ ਬਾਲ ਡਿੱਗਣ ਦਿੰਦੇ ਆ ਨਾ ਕੋਈ ਉਹ ਬਾਲ ਖਾਂਦੇ ਨੇ ਹੁਣ ਤੇ ਰੱਬ ਜਾਣਦਾ ਵੀ ਫੈਸਲੇ ਕਿਹੜੀ ਟੀਮ ਦੇ ਪੱਖ ਦੇ ਵਿੱਚ ਹੋਣੇ ਨੇ ਇਹ ਤੇ ਰੱਬ ਜਾਣਦਾ ਹੈ ਵੀ ਕਿਹੜੀ ਟੀਮ ਦੇ ਪੱਖ 'ਚ ਫੈਸਲੇ ਹੋਣੇ ਨੇ ਆ ਪੁਆਇੰਟ ਦੋਨੋਂ ਟੀਮਾਂ ਦੇ ਲਈ ਬੜਾ ਜਿਹੜਾ ਮੇਰੇ ਮਿੱਤਰੋ ਸਾਮਲੀ ਤੇ ਚੈਣਿਆਂ ਦਾ ਉੱਪਰ ਬਰੇ ਗੱਡੀਆਂ ਤੱਤੂ ਤੱਤੂ ਆਓ ਬੱਜ ਬੱਜ ਕੇ ਚੱਲ ਬੀਬਾ ਕੱਲ ਜੁਗ ਦਾ ਬੁਰਾ ਜਮਾਨਾ ਬੱਜ ਬੱਜ ਕੇ ਚੱਲ ਬੀਬਾ 14 ਤੇ 13 ਆ ਜੀ ਪੁਆਇੰਟ 14 13 ਚੈਣੇਵਾਲ ਚ ਅੰਗਰੇਜ਼ ਮਰਦਾ ਹੜੀ ਤੇ ਰਿੰਕੂ ਮੱਲੇ ਵਾਲਾ ਬਈ ਚਲੋ
ਓਏ ਸਮੈਸ਼ ਹੋ ਜਾ ਵਾਹ ਬਈ ਵਾਹ ਨਾ ਵੀ ਤਾੜੀ ਮਾਰਦੇ ਆ ਜ਼ੋਰਦਾਰ ਬੜੀ ਕਮਾਲ ਦੀ ਕੋਸ਼ਿਸ਼ ਕੀਤੀ ਬੰਦੇ ਨੇ 14 ਪਰ ਭਈਆ ਦਾ ਜੁੰਟੀ ਫਿੱਟਾ ਹੈ ਔਰ ਜਿੰਨਾ ਜਿੰਨਾ ਨੂੰ ਯਾਰ ਜੁੰਟੀ ਦੀ ਖੇਡ ਵਧੀਆ ਲੱਗੀ ਆ ਬਈ ਇੱਕ ਵਾਰੀ ਯਾਰ ਜੁੰਟੀ ਲਈ ਤਾੜੀ ਮਾਰ ਦੋ ਜਰੂਰ ਮੇਰੇ ਵੀਰ ਬਣ ਕੇ ਬੜੀ ਤਕੜੀ ਮੁੰਡੇ ਨੇ ਬਾਹਰ ਜਿਹੜੀ ਲਾ ਦਿੱਤੀ ਹੈ ਪਰ ਥੋੜਾ ਧਿਆਨ ਕਰਨਾ ਪੈਣਾ ਲੈ ਵੀ ਰੋਕੀ ਹਾਲੇ ਦੀ ਹੈ ਚੁੱਲਿਆ 13 ਦਾ ਕੁਝ ਨਹੀਂ ਵਿਗੜਿਆ ਮੈਚ ਇੱਥੋਂ ਵੀ ਜਿੱਤਿਆ ਜਾ ਸਕਦਾ ਹੈ 13 ਤੇ 14 ਦੀ ਟੱਕਰ ਬਈਏਵਾਲ ਦਾ ਜੁੰਟੀ ਹੈ ਵਾਲੀਵਾਲ ਦਾ ਕਦੇ ਪਹਿਲਾ ਮੋਟਰਸਾਈਕਲ ਆ ਮੁੰਡੇ ਨੇ ਜਿੱਤਿਆ ਹੈ ਔਰ ਪਹਿਲੀ ਵਾਰ ਵਾਸ਼ਿੰਗ ਮਸ਼ੀਨਾਂ ਐਲਈਡੀਆਂ ਚਾਂਦੀ ਦੇ ਸਿੱਕੇ ਮੁੱਕਦੀ ਗੱਲ ਆ ਵੀ ਜਿਹੜੀ ਜਿਹੜੀ ਚੀਜ਼ ਵੀ ਕੋਈ ਪਹਿਲੀ ਵਾਰ ਰੱਖੀ ਗਈ ਹੈ ਤੇ ਮੁੰਡੇ ਨੇ ਜਿੱਤ ਕੇ ਰਿਕਾਰਡ ਸੈੱਟ ਕੀਤੇ ਨੇ 13 ਤੇ 14 ਜੇ ਜੁੰਟੀ ਹੁਣ ਤੋਂ ਬਾਅਦ ਸਮੈਸ਼ ਮਾਰ ਕੇ ਟੱਪਾ ਪਵਾਵੇ ਤਾਂ 1100 ਹਰਸਿਮਰਨ ਧਾਲੀਵਾਲ ਕੈਨੇਡਾ ਵੱਲ ਔਰ ਨਾਲ ਵੀ ਬਹੁਤ ਵੱਡਾ ਮੈਂ ਧੰਨਵਾਦ ਕਰਦਾ ਸਾਡਾ ਵੀਰਾ ਹਰਸਿਮਰਨ ਧਾਲੀਵਾਲ ਕੈਨੇਡਾ ਵਾਲਾ ਵਾਹ ਓਏ ਮੁੰਡਿਆ 13 ਹੀ ਚੋਗੇ ਜੇ ਜੁੰਟੀ ਹੁਣ ਤੋਂ ਬਾਅਦ ਸਮੈਸ਼ ਮਾਰ ਕੇ ਨੰਬਰ ਜੋੜਦਾ ਹੈ ਤੇ ਸਾਡਾ ਵੀਰ ਹਰਸਿਮਰਨ ਧਾਲੀਵਾਲ ਕੈਨੇਡਾ ਵਾਲਾ ਕਹਿੰਦਾ ਹੈ ਵੀ ਜੁੰਟੀ ਦਾ ਮਾਣ ਆਪਾਂ 1100 ਦੇ ਨਾਲ ਕਰਨਾ ਹੈ ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ ਸਾਡੇ ਕੈਨੇਡਾ ਦੇ ਵੀਰ ਦਾ ਹਰਸਿਮਰਨ ਧਾਲੀਵਾਲ ਕਹਿੰਦਾ ਹੈ ਵੀ ਜੁੰਟੀ ਦਾ ਟੱਪਾ ਚਾਹੇ ਸਿੰਗਲ ਹੈਂਡ ਦਾ ਟੱਪਾ ਜੁੰਟੀ ਦਾ ਹੁਣ ਤੋਂ ਬਾਅਦ ਜਿਹੜਾ 1100 ਦਾ ਹੋਵੇਗਾ ਮੈਚ ਬਿਲਕੁਲ ਬਰਾਬਰੀ ਤੇ ਆ ਗਿਆ 14-14 ਦੀ ਬਰਾਬਰੀ ਹੈ ਵੀ ਇੱਕ ਮਚਾਜੜ ਰੱਖਦੀ ਆ ਹੱਥ ਤੇਰੇ ਮੋਢੇ ਤੇ ਤੇ ਸੱਜਾ ਗੋਡਾ ਰੱਖ ਪੈਂਦੀ ਆ ਖੱਬੇ ਗੋਡੇ ਤੇ ਜੇ ਤੈਨੂੰ ਰਾਹ ਆਉਂਦੇ ਨੂੰ ਨਾ ਸਾੜਿਆ ਤੇ ਤੂੰ ਕੀ ਜਾਣੇਗਾ ਉਹ ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤੇ ਤੂੰ ਕੀ ਜਾਣੇਗਾ ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤੇ ਤੂੰ ਕੀ ਜਾਣੇਗਾ 14-14 ਹੋ ਗਏ ਨੇ ਉਧਰ ਵੀ ਮੈਨੂੰ ਲੱਗਦਾ ਵੀ ਵਾਹ ਵੀਰ ਜੀ ਸਾਡਾ ਚੇਂਜ ਹੋ ਗਿਆ ਵੇਂਦਿਆਂ ਵੇਂਦਿਆਂ 9-3 ਠੀਕ ਹੈ ਜੀ ਇੱਧਰ ਵੀ ਜਿਹੜੇ 14-14 ਦੀ ਖੇਡ ਗਰਾਊਂਡ ਦੇ ਵਿੱਚ ਖੇਡੀ ਜਾ ਰਹੀ ਹੈ ਔਰ ਸਾਹਮਣੇ ਮੈਚ ਬਹੁਤ ਚੋਟੀ ਦਾ ਮੇਰੇ ਮਿੱਤਰੋ ਨੰਬਰ 15ਵਾਂ ਔਰ ਸਾਹਮਣੇ ਕਿਹੜੀ ਟੀਮ ਪਹਿਲਾਂ ਜੁੜੇਗੀ ਇਹ ਗੱਲ ਮੇਰੇ ਮਿੱਤਰੋ ਤੈਅ ਹੋਣ ਦੇ ਵਿੱਚ ਬਹੁਤ ਸਮਾਂ ਲੱਗ ਜਾਣਾ ਇਹ ਗੱਲ ਪੱਕੀ ਆ ਵੀ ਜਿਲ੍ਹਾ ਖੇਡ ਇਸ਼ਕ ਦੀ ਬਾਜੀ ਆਉ ਕਦੇ ਹਰ ਕੇ ਬਹਿ ਜੀ ਨਾ ਆਉ ਖਿਡਾਰੀ ਜਿੱਤ ਵੀ ਜਾਂਦੇ ਨੇ ਤੇ ਖਿਡਾਰੀ ਹਰ ਵੀ ਜਾਂਦੇ ਨੇ ਬਈਏਵਾਲ ਦਾ ਜੁੰਟੀ ਬੇਰਿਆ ਫਿਰਦਾ ਆਉ ਕਮਾਲ ਹੋ ਗਈ ਆ ਵਿਪਨ ਹੈ ਨਵਾਜਪੁਰ ਵਾਲਾ ਇਹ ਵੀ ਮੁੰਡਾ ਮੇਰੇ ਮਿੱਤਰੋ ਚੰਗੇ ਉਸਤਾਦਾਂ ਦਾ ਚੰਡਿਆ ਹੋਇਆ ਹੈ ਇਹ ਵੀ ਕਹਿੰਦਾ ਵੀ ਕੀਤਾ ਕੀ ਆ ਜੱਟ ਦੇ ਪੜਾਕੇ ਹੀ ਤਾਂ ਪਾਏ ਆ ਉਹ ਕਹਿੰਦਾ ਵੱਡੀਆਂ ਵੱਡੀਆਂ ਟੀਮਾਂ ਆ ਵੀ ਮੁੰਡਾ ਮੇਰੇ ਮਿੱਤਰ ਨੂੰ ਹਰਾਉਣਦਾ ਜਿਗਰਾ ਰੱਖਦਾ 14-14 ਦੀ ਬਰਾਬਰੀ ਤੇ ਜਿਹੜਾ ਸੈਮੀ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ ਉਧਰ ਹਰਸਿਮਰਨ ਕਹਿੰਦਾ ਧਾਲੀਵਾਲ ਕੈਨੇਡਾ ਵਾਲਾ ਜੁੰਟੀ ਜੇ ਤੂੰ ਸਮੈਸ਼ ਮਾਰ ਕੇ ਟੱਪਾ ਪਾ ਦੇਵੇ ਤੇ ਵੱਡੇ ਮਾਣ ਤੇਰੇ 1100 ਨਾ ਕੀਤੇ ਜਾਣਗੇ ਠੀਕ ਹੈ ਜੀ ਹੈਲੋ ਇੱਕ ਮਿੰਟ ਵਿਪਨ ਜਸੇ ਵੀਰ ਬਣ ਕੇ ਧਿਆਨ ਦਿਓ ਕਮੇਟੀ ਵਾਲੇ ਵੀਰ ਵੀ ਕਹਿ ਰਿਹਾ ਰੈਫਰੀ ਸਾਹਿਬ ਦਾ ਹੀ ਫੈਸਲਾ ਜੇ 16-16 ਹੋ ਕੇ ਚੇਂਜ ਹੁੰਦੀ ਹੈ ਮੈਚ ਵਧਣਾ ਨਹੀਂ ਮੈਚ 17 ਦਾ ਹੀ ਰਹਿਣਾ ਜੀ ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ ਮੈਚ 17 ਪੁਆਇੰਟਾਂ ਦੀ ਹੈ ਜੀ 17 ਜਿਹੜਾ ਕਰ ਗਿਆ ਤੇ ਕਰ ਗਿਆ ਜੀ 14-14 ਨੰਬਰ ਅਗਲੀ ਸਰਵਿਸ ਕਰਦੇ ਲਈ ਵਿਪਨ ਨਵਾਜਪੁਰ ਵਾਲਾ ਤਿਆਰ ਬਰ ਤਿਆਰ ਆ ਗਰਲਾਂ ਕਰੋ ਗੱਲ ਸੋਹਣਾ ਵੀਰਾ ਪੈਂਦੇ ਆ ਪੜਾਕੇ ਖੇਡਦੇ ਆ ਕਾਕੇ ਉਧਰ ਚੈਣੇ ਵਾਲੀ ਆ ਪਰਮ ਨੰਬਰ ਬੜਾ ਤਗੜਾ ਜੋੜ ਗਿਆ ਆਪਣੀ ਟੀਮ ਦੇ ਲਈ 14-14 ਦੀ ਬਰਾਬਰੀ ਆ 15ਵਾਂ ਹੁਣ ਕੌਣ ਜੋੜੂਗਾ ਖੇਡਦੇ ਮੈਦਾਨ ਵਿੱਚ ਇਹਦੇ ਵਕਤ ਨੇ ਫੈਸਲੇ ਉਹ ਜਿਹੜੇ ਕਰ ਦੇਣੇ ਨੇ ਵੀ ਜੇ ਨਲੂਆ ਨਾ ਮਰਦਾ ਕੰਮ ਸੀ ਆਇਆ ਕੰਡੇ ਤੇ ਮਹਾਰਾਜਾ ਰਣਜੀਤ ਸਿੰਘ ਨਾਲ ਜੇ ਪੈਂਦਾ ਮੰਜੇ ਤੇ ਲਾਹੌਰ ਤੇ ਅੱਖਾਂ ਹੁੰਦੀਆਂ ਨਾ ਜੇ ਆਂਡ ਗਵਾਂਡ ਦੀਆਂ ਤੇ ਸਾਡੇ ਗੋਰੇ ਪਾਉਂਦੇ ਪੱਠੇ ਮੇਮਾ ਭਾਂਡੇ ਮਾਂਜਦੀਆਂ ਉਹ ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾ ਭਾਂਡੇ ਮਾਂਜਦੀਆਂ ਤੇ ਸੋਮਨਾਥ ਦਾ ਮੰਦਿਰ ਜੇ ਕਿਤੇ ਗਜਰੀ ਲੁੱਟਦਾ ਨਾ ਉਹ ਗੋਰਖਿਆਂ ਦੀ ਸ਼ਹਿ ਤੇ ਲੱਟਦੇ ਹੀਰਾ ਘੁੱਟਦਾ ਨਾ ਬੁਰੀਆਂ ਸਰਕਾਰਾਂ ਵੀ ਸਾਡੇ ਰਾਜ ਨੂੰ ਸਾਂਭਦੀਆਂ ਸਾਡੇ ਗੋਰੇ ਪਾਉਂਦੇ ਪੱਠੇ ਮੇਮਾ ਭਾਂਡੇ ਮਾਂਜਦੀਆਂ ਉਹ ਸਵਾਦ ਕਦੇ ਵੱਜਿਆ ਪਿਆ 14-15 ਹੋਣਗੇ ਤੇ ਜਾਨ ਪਿੰਡੇ ਦੀ ਸਾਰੀ ਲੱਗ ਜੂਗੀ ਉਹ ਜਾਨ ਪਿੰਡੇ ਦੀ ਗੁਰਲਾਲ ਸਾਰੀ ਲੱਗ ਜਾਣੀ ਹੈ ਬਾਕੀ ਜਾਨ ਤੇ ਮਿੰਦਰਾ ਸਾਰੀ ਲੱਗ ਜਾਣੀ ਆ ਆਓ ਗਰਾਊਂਡ ਦੇ ਅੰਦਰ ਭਾਈ ਯਾਰ ਜੇ ਮੈਚ ਵਧੀਆ ਲੱਗ ਰਿਹਾ ਤਾਂ ਤਾੜੀ ਮਾਰੋ ਦੋਨੋਂ ਟੀਮਾਂ ਦੇ ਲਈ ਵੱਡਿਆਂ ਨੇ ਕਮਾਲ ਜਿਹੜੀ ਕਰ ਦਿੱਤੀ ਆ ਬੜਾ ਲੰਬਾ ਸਮਾਂ ਹੋ ਗਿਆ ਆਓ ਮੈਚ ਚੱਲਦੇ ਨੂੰ ਜਿੱਤਣਾ ਕਿਹੜੇ ਆ ਸ਼ੱਕ ਤੇ ਰਹਿਣੀ ਆ ਮੇਲਾ ਖਰੋਦੀ ਦਾ
ਟੱਕ ਤੇ ਪੈਣੀ ਆ, ਟੱਕ ਪਈ ਹੋਈ ਆ ਬਈਏ ਵਾਲੀ ਆ, ਤੈਨੂੰ ਲੋਕੀ ਪ੍ਰਿੰਸ ਕਹਿੰਦੇ ਆ ਵਾਲੀਬਾਲ ਦਾ, ਜੇ ਤੂੰ ਟੱਪਾ ਪਾਵੇ ਨਾ ਤੇ ਫੇਰ ਸਵਾਦ ਆਉਣਾ ਮਿੱਤਰਾ, ਜੇ ਤੂੰ ਟੱਪਾ ਪਾਵੇ ਆ ਬੱਲੇ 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 ਹੁਣੇ ਕਹੇ ਬੋਰਡ ਪਗਾ ਦਿੰਦੇ ਆ ਵੀ ਚੱਕ ਯਾਰਾ ਨੰਬਰ ਆਪਾਂ ਹੀ ਜੋੜਦਾ ਨਾਲ, ਚੌਦਾਂ ਚੌਦਾਂ ਦੀ ਜਿਹੜੀ ਖੇਡ ਗਰਾਊਂਡ ਦੇ ਵਿੱਚ ਖੇਡੀ ਜਾ ਰਹੀ ਆ, ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਈਆਂ ਦਾ, ਬੀਆਂ ਵਾਲੀ ਮੰਡੀ ਵਿੱਚ ਬੈਠ ਕਾ ਨਗੌਰ ਦਾ ਤੇ ਕਰੀ ਕਿਤੇ ਮੇਲ ਰੱਪਾ ਆਓ ਦਿੱਲੀ ਤੇ ਲਾਹੌਰ ਕਰ ਦਿੱਤੀ ਆ, ਬੜਾ ਚੋਟੀ ਦਾ ਸੈਮੀ ਖੇਡਾ ਜਾ ਰਿਹਾ ਹੈ, ਪਤਾ ਲੱਗਦਾ ਆਓ ਕੱਲੇ ਕੱਲੇ ਖਿਡਾਰੀ ਦੇ ਮੇਰੇ ਮਿੱਤਰੋ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਕਹਿੰਦੇ ਤਰੇਲੀਆਂ ਚੌਂਦੀਆਂ ਪਈਆਂ, ਮੁੜ ਕੋ ਮੁੜ ਕੀ ਹੋਏ ਫਿਰਦੇ ਆ ਮੁੰਡੇ ਆ ਖੇਡ ਦੇ ਮੈਦਾਨ ਦੇ ਵਿੱਚ, ਵੀ ਉਹ ਰਾਤਾਂ ਨੂੰ ਨੀ ਸੌਂਦੇ ਆ ਤੇ ਜਿੰਨਾ ਦਿਨੇ ਅੱਗ ਲਾਉਣੀ ਹੈ ਉਹ ਡਰਦੇ ਨੀ ਹੁੰਦੇ ਆ, ਜਿੰਨਾ ਦੁਨੀਆਂ ਡਰਾਉਣੀ ਹੈ ਤੇ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ ਤੇ ਐਵੇਂ ਲੋਕੀ ਰਹਿੰਦੇ ਆ ਚੰਗੇ ਦਿਨ ਡੀਕਦੇ ਆ, ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਆ, ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਆ, ਆਹ ਹੁਣ ਪੰਦਰਵਾਂ ਪੁਆਇੰਟ ਵੀ ਹੈ ਲਿਆਉਣਾ ਪੈਣਾ ਜੋੜਨਾ ਪਊਗਾ, ਜੱਸਿਆ ਤੋੜ ਦੇ ਪੱਟੀ ਹੈ ਜਾਂ ਫਿੱਕੀ ਨੂੰ ਕਹਿ ਇੱਕ ਅੱਧੀ ਆਉਂਦੀ ਜਾਂਦੀ ਫੜ ਦੇ ਸੋਹਣਾ ਵੀਰਾ ਤੂੰ ਫੜ ਸਕਦਾ, ਫੇਰ ਗੱਲਬਾਤ ਜਿਹੜੀ ਲੱਗ ਜੂ ਟਿਕਾਣੇ, ਕਮਾਲ ਹੋਈ ਪਈ ਹੈ ਖੇਡ ਦੇ ਮੈਦਾਨ ਦੇ ਵਿੱਚ ਪੈਂਦੇ ਆ ਪੜਾਕੇ, ਉਹ ਮੁੰਡਿਆਂ ਦਾ ਕਦੇ ਜ਼ੋਰ ਸਾਰਾ ਲੱਗਿਆ ਪਿਆ, ਗੁਰਨਾਲ ਗੱਲ ਕਰਾਂਗਾ ਯਾਰ ਜ਼ੋਰ ਤੇ ਮੇਰੇ ਦਾ ਸਾਰਾ ਲੱਗਿਆ ਪਿਆ, ਇੱਕ ਗੱਲ ਦੇਖੋ ਯਾਰ ਨੱਥਵਾਲੀ ਪ੍ਰਧਾਨ ਦੇ ਲਈ ਵੀ ਤਾੜੀ ਮਾਰੋ ਯਾਰ ਪਾਣੀ ਵਾਲੇ ਵੀਰ ਦੇ ਲਈ, ਇਹ ਵੀਰ ਵੀ ਜਦੋਂ ਦਾ ਆਇਆ ਤੇ ਉਦੋਂ ਦੀ ਢੋਲੀ ਨੀ ਲਾਹੀ ਸਾਡੇ ਵੀਰ ਨੇ, ਇਹ ਉਦੋਂ ਦਾ ਹੀ ਸੇਵਾ ਕਰਦਾ ਆ ਰਿਹਾ, ਦਿਲੋਂ ਧੰਨਵਾਦ ਹੈ, ਕਰ ਦਈਏ ਮਾਣ ਆਪਾਂ ਸਾਡੇ ਵੀਰ ਦਾ, ਸਾਰਾ ਦਿਨ ਤੇ ਸਾਰੀ ਰਾਤ ਲੰਘ ਗਈ ਹੈ ਦੁਬਾਰਾ ਫੇਰ ਦਿਨ ਚੜਿਆ, ਬਾਕੀ ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਐਨ ਆਰ ਆਈ ਵੀਰ ਲਾਈਵ ਜੁੜੇ ਹੋਏ ਆ, ਉਹਨਾਂ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਆਪਣੇ ਵੀਰ ਦੀ ਮਿਹਨਤ ਦਾ ਮੁੱਲ ਜ਼ਰੂਰ ਪਾਈਏ, 100, 50, 10, 20 ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਔਰ ਖੜੇ ਖੜੇ ਆਪਾਂ ਉਦਾਂ ਵੀ ਰੁਪਈਏ ਜਿਹੜੇ ਖਾ ਜਾਂਦੇ ਆ, ਮੇਰੀ ਬੇਨਤੀ ਆ ਜਿਹੜੇ ਵੀਰ ਸਾਡੇ ਮੈਚਾਂ ਦਾ ਆਨੰਦ ਮਾਣ ਰਹੇ ਆ ਤੇ ਕਰ ਦਈਏ ਮਾਣ ਆਪਾਂ ਭਰਾਵਾਂ ਦਾ, ਲਓ ਸਾਹਮਣੇ ਖੇਤਰ ਮੁੰਡੇ ਚੌੜਾ ਚੌੜਾ ਦੀ ਪਹਿਲਾਂ ਟੀਮ ਖੇਡਦੀ ਸੀ ਗੋਪਾ ਖੇਡਦਾ ਜਿੰਨਾ ਉਹ ਗਰਾਊਂਡ ਦੇ ਵਿੱਚ ਖੇਡਦਾ ਜਾ ਰਿਹਾ ਸੀ, ਗੜ ਵੀ ਦੱਸੂ ਦੇ ਪਿੰਡ ਦਾ ਵੀ ਗਰਭੇਜ ਦੇ ਪਿੰਡ ਦਾ ਵੀ ਨੰਬਰ 15ਵਾਂ ਜੁੜ ਗਿਆ ਗਰਭੇਜ ਨਥਵਾਲ ਦੇ ਪਿੰਡ ਦਾ ਵੀ ਵੀਰੇ ਬਣ ਜਾਵੇਗਾ, ਵੀ ਹੌਸਲੇ ਨਾਲ ਜਿੱਤੀਏ ਮੈਦਾਨ ਸੋਹਣਿਆ, ਇਹ ਨਥਵਾਲ ਹੈ ਨਿਆਣੇ ਵਾਲਾ ਮਾਨ ਸੋਹਣਿਆ, ਬਾਕੀ ਪੁਰਾਣੇ ਕੋਲੇ ਗੋਡਿਆਂ ਵਾਲਾ ਮਾਨ ਕਹਿੰਦੇ ਹੁਣ ਉਲਝਿਆ ਫਿਰਦਾ, ਉਹ ਮੇਰੇ ਮਿੱਤਰੋ ਇਹ ਸਰਕਾਰ ਜਦੋਂ ਗੌਰ ਕਰਦੀ ਹੈ ਤੇ ਮੇਰੇ ਮਿੱਤਰੋ ਫਿਰ ਗੱਲਾਂ ਹੋਰ ਬਣ ਜਾਂਦੀਆਂ, ਗੋਡਿਆਂ ਨੇ ਵਾਲਾ ਮਾਨ ਵੀ ਹੁਣ ਤੇ ਉਲਝਿਆ ਫਿਰਦਾ, ਉਹ ਸਾਹਮਣੇ ਗੱਲਬਾਤ ਕਹਿੰਦੇ ਲੱਗੀ ਪਈ ਆ ਟਿਕਾਣੇ, 14-14 ਦੀ ਹੈ ਬਰਾਬਰੀ ਹੈ, 15ਵਾਂ ਨੰਬਰ ਬੜਾ ਕੀਮਤੀ ਬਣ ਜਾਣਾ ਦੋਨੋਂ ਟੀਮਾਂ ਦੇ ਲਈ, ਉਧਰ ਸਾਡੇ ਐਨ ਆਰ ਆਈ ਵੀਰ ਭਰਾ ਸਾਡਾ ਮੇਜਰ ਯੂਕੇ ਨਾਲ, ਬਾਈ ਪਰਮਿੰਦਰ ਇਟਲੀ, ਪਿੰਦਰ ਸਾਡਾ ਵੀਰ ਪੁਰਤਗਾਲ, ਤਲਵੀਰ ਯੂਕੇ, ਨੀਟਾ ਸਾਡਾ ਵੀਰ ਮਨੀ ਯੂਕੇ, ਜੱਗੀ ਸਾਡਾ ਭਰਾ ਪੁਰਤਗਾਲ, ਗੁਰੀ ਯੂਕੇ, ਹਰਪ੍ਰੀਤ ਇਟਲੀ, ਜਸ ਯੂਕੇ, ਦੀਪ ਯੂਕੇ, ਨਵੀਂ ਯੂਕੇ, ਸੰਜੂ ਯੂਕੇ ਦੇ ਨਾਲ ਬਾਈ ਸਾਡਾ ਰਮਨ ਯੂਕੇ, ਗੁਰਵਿੰਦਰ ਯੂਕੇ, ਇਹ ਸਾਰੇ ਸਾਡੇ ਐਨ ਆਰ ਆਈ ਭਰਾਵਾਂ ਦਾ ਤਾਂ ਸੈਮੀਫਾਈਨਲ ਜਿਹੜੀਆਂ ਦੇ ਆਸਰੇ ਜਿਨ੍ਹਾਂ ਨੇ ਆਪਣੇ ਦਸਾਂ ਦਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਬੜੇ ਵੱਡੇ ਜਿਹੜੇ ਯੋਗਦਾਨ ਭੇਜੇ ਨੇ, ਵੀ 18.5 ਕਿੱਲੇ ਪੈਲੀ ਨਾ ਜੱਟਦੇ ਆ, ਐਡੇ ਵੀ ਨੀ ਮਾਰੇ ਕੁੜੇ ਮਾਂ ਜੱਟਦੇ ਆ, ਉਹ ਕਿਹੜੇ ਪਿੰਡ ਦੀ ਸਕੀਰੀ ਕੰਮ ਕਰਦੇ ਘਰੇ ਖੜਾ 55 ਪੈਲੀ ਵਾਹੁਣ ਨੂੰ ਤੇ ਪਿੰਡ ਚ ਆ ਜੱਟ ਦੀ ਟਰੂਟੋ ਜਿੱਡੀ ਟੌਰ, ਤੇਰੇ ਕਰਕੇ ਕਨੇਡਾ ਫੇਰਾ ਆਉਣ ਨੂੰ ਪਿੰਡ ਚ ਆ ਜੱਟ ਦੀ ਟਰੂਟੋ ਜਿੱਡੀ ਟੌਰ, ਆਹ ਤੇਰੇ ਕਰਕੇ ਕਨੇਡਾ ਫੇਰਾ ਆਉਣ ਨੂੰ, ਇੰਗਲੈਂਡ ਵਾਲੇ ਭਰਾਵਾਂ ਦਾ ਕਹਿੰਦੇ ਵੱਡਾ ਬਹੁਤ ਮਤਾ ਹੈ ਅੱਜ, ਕਹਿੰਦੇ ਵੱਡੀਆਂ ਸਪੋਰਟਾਂ ਨੇ, ਪਰ 15ਵਾਂ ਨੰਬਰ ਬਹੁਤ ਵੱਡੀ ਚੁਣੌਤੀ ਬਣਿਆ ਪਿਆ ਹੈ, ਹਰਸਿਮਰਨ ਧਾਲੀਵਾਲ ਕਨੇਡਾ ਕਹਿੰਦਾ ਇੱਕ ਟੱਪਾ 1100 ਦਾ ਜੌਂਟੀ ਸਿੰਗਲ ਹੈਂਡ ਲੱਗਣੀ ਚਾਹੀਦੀ ਹੈ, ਉਧਰ ਪ੍ਰਬੰਧਕ ਵੀਰਾਂ ਵੱਲੋਂ ਪਾਣੀ ਵਾਲੇ ਵੀਰ ਦੇ ਲਈ ਜਿਹੜੇ 1100 ਦੇ ਵੱਡੇ ਮਾਣ ਕੀਤੇ ਜਾਣਗੇ, ਪ੍ਰਬੰਧਕ ਵੀਰ ਸਾਡੇ ਕਹਿ ਰਹੇ ਨਾਲ ਹੀ ਹਰਸਿਮਰਨ ਧਾਲੀਵਾਲ ਕਨੇਡਾ ਵਾਲਾ ਸਾਡਾ ਵੱਡਾ ਬਾਈ ਉਹਦੇ ਵੱਲੋਂ ਨੱਥੂ ਵਾਲੀ ਤਰਸੇਮ ਪ੍ਰਧਾਨ ਦੇ ਲਈ 1100 ਦਾ ਵੱਡਾ ਮਾਣ ਆਇਆ, ਲੈ ਵੀ ਪ੍ਰਧਾਨ ਆ ਮੇਰਾ ਵੀਰ ਬਣ ਕੇ ਲਾਈਵ ਦੇ ਕੋਲ, ਆਪਣਾ ਮਾਣ ਜ਼ਰੂਰ ਲੈ ਕੇ ਜਾ, ਤੇਰੀ ਮਿਹਨਤ ਦਾ ਮੁੱਲ ਹੈ ਸੋਹਣਿਆ ਵੀਰਾ, ਬਹੁਤ ਤੇਰਾ ਧੰਨਵਾਦ, ਕੋਲ ਜਾ ਕੇ ਜਲ ਪਾਣੀ ਦੀ ਸੇਵਾ ਕਰਦਾ, ਇਹ ਆਇਆ ਨਾ ਵਰਿੰਦਰਾ ਤੇ ਖਿਡਾਰੀਆਂ ਨੂੰ ਪਾਣੀ ਦੀ ਘਾਟ
ਕੀ ਮਹਿਸੂਸ ਹੁੰਦੀ ਹੈ ਖਿਡਾਰੀਆਂ ਨੂੰ ਐ ਲੱਗਦਾ ਜਿਵੇਂ ਸੱਜੇ ਗੁੱਟ ਨਾਲ ਆ ਕੇ ਟੂਟੀ ਲਾ ਗਿਆ ਹੁੰਦਾ ਕੋਈ ਇਹ ਭਰਾ ਸਾਡੇ ਦੀ ਮਿਹਨਤ ਬੜੀ ਹੈ ਹਰਸਿਮਰਨ ਧਾਲੀਵਾਲ ਕੈਨੇਡਾ ਵਾਲੇ ਸਾਡੇ ਭਰਾ ਨੇ ਨੱਥੂ ਵਾਲੀ ਤਰਸੇਮ ਪ੍ਰਧਾਨ ਦੇ ਲਈ ਹੈ 1100 ਦੇ ਜਿਹੜੇ ਧੰਨਵਾਦ ਕਰਦਾ ਹੈ ਬਰਾਬਰੀ ਦੇ ਮੈਚ ਹੈ ਪਛੜੇ ਐ ਨਾ ਕਰ ਸੋਹਣਿਆ ਵੀਰਾਂ ਪਾਣੀ ਹੁਣ ਮੈਨੂੰ ਸਿਰ ਤੋਂ ਲੱਗਦਾ ਲੱਗਦਾ ਹੁਣ ਤੇ ਕਰੋ ਜਾਂ ਮਰੋ तेरा ते तीन ओके जी उधर तेरा ते तीन इधर सिमरन जो स्क्रीनशॉट पा दियो लाओ सामने बराबर ਹਰਸਿਮਰਨ ਮੈਨੂੰ ਸਕਰੀਨਸ਼ਾਟ ਜ਼ਰੂਰ ਪਾ ਦੇ ਤੂੰ ਪਾਤੇ ਬਾਈ ਬੈਸਟਾਂ ਨੂੰ 2100 ਬਾਈ ਅੱਜ ਲਾਓ ਸਾਹਮਣੇ ਇੱਧਰ 14-14 ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਟੱਕਰ ਮੇਰੇ ਮਿੱਤਰੋ ਬਹੁਤ ਵੱਡੀ ਆ ਨੌਜਵਾਨ ਖੇਡਦੇ ਗਰਾਊਂਡ ਦੇ ਵਿੱਚ ਮੁੰਡੇ ਪੱਲੇ ਪੱਲੇ ਕਰਵਾ ਰਹੇ ਆ ਵੱਡੀ ਲੀਡ ਪੱਟ ਕੇ ਨੰਦਗੜ੍ਹ ਦੀ ਟੀਮ ਨੇ ਆਓ ਆਪਣੇ ਖਾਤੇ ਦੇ ਵਿੱਚ ਨੰਬਰ ਜੋੜੇ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਲਾਈਵ ਵਾਲੇ ਤਿੰਨੋਂ ਵੀਰਾਂ ਦਾ ਦਿਲੋਂ ਧੰਨਵਾਦ ਆ ਸਾਥੀ ਬੁਲਾਰੇ ਦਿਲਸ਼ਾਨ ਤਲਵੰਡੀ ਦਾ ਦਿਲੋਂ ਧੰਨਵਾਦ ਆ ਔਰ ਸਭ ਤੋਂ ਵੱਡਾ ਧੰਨਵਾਦ ਤੇ ਸਮੁੱਚੀ ਪ੍ਰਬੰਧਕੀ ਕਮੇਟੀ ਦਾ ਜਿਨ੍ਹਾਂ ਨੇ ਇੰਨਾ ਸੋਹਣਾ ਮੇਲਾ ਕਰਵਾਇਆ ਆਓ ਮੈਚ ਵੀ ਸਾਰੇ ਟੋਪ ਆਓ ਸਾਹਮਣੇ ਬਾਲ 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 ਬਚੇ ਬਾਲ ਬਾਲ ਬਚੇ ਬੈਰ ਬਾਲ ਜਿਹੜੀ ਆਊਟ 15-14 ਠੀਕ ਹੈ ਜੀ ਲਾ ਵੀ ਬੋਲਣ ਚ ਕਨਫਿਊਜ਼ਨ ਆ ਵੀਰ ਕਹਿੰਦੇ 15-14 ਚੇਂਜ ਆ ਚੇਂਜ 14-14 ਚੇਂਜ ਹੀ ਆ ਬਈ 14-14 ਲਾ ਵੀ ਮੇਰਾ ਵੀਰ ਬਣ ਕੇ ਜੇ ਕੋਈ ਹੁਣ ਕਰੇ ਨਾ ਚਾਹ ਵਾਲੀ ਕਿਰਪਾ ਤੇ ਫੇਰ ਤਾਂ ਜਮੀ ਸੁਣ ਦੇ ਸਹਾਗੇ ਵਾਲੀ ਗੱਲ ਬਣ ਜੇ ਬਾਈ ਕਹਿੰਦਾ ਸਹਾਗਾ ਹੀ ਸੋਹਣੇ ਦਾ ਬਣ ਜਾਣ ਨਾਲ ਬੈਸਟ ਕਰ ਦੋ ਵੀਰੇ ਯਾਰ ਭਰਾ ਬਣ ਕੇ ਜੇ ਨਾਲ ਕਿਤੇ ਪ੍ਰੀਆ ਗੋਲ ਤੇ ਬਿਸਕੁਟ ਲੈ ਆਉਂ ਫਿਰ ਤੇ ਕਿਉਂਕਿ ਚਾਹ ਤੇ ਚਾਹ ਫਿਰ ਪੰਜ ਕ ਪੱਤੇ ਤੇ ਪਤੀਲਾ ਭਰ ਪਾਣੀ ਦਾ ਪੈ ਗਿਆ ਸਵਾਦ ਕਿੱਥੋਂ ਖਸਮਾਂ ਨੂੰ ਖਾਣੀ ਦਾ ਚਾਹ ਦੀ ਕਾਂਡ ਜਿਹੜੀ ਸਭ ਤੋਂ ਪਹਿਲਾਂ ਚੀਨ ਦੇ ਵਿੱਚ ਸ਼ੁਰੂ ਹੋਈ ਹੈ ਜਿਹੜੇ ਧਰਨਾਟ ਲੋਕ ਹੋਇਆ ਕਰਦੇ ਸੀ ਉਹ ਪੀਂਦੇ ਸੀ ਸਭ ਤੋਂ ਪਹਿਲਾਂ ਚਾਹ ਤੇ ਇਹ ਹੁਣ ਪੰਜਾਬੀਆਂ ਦੇ ਡਿੱਗੇ ਆ ਗਈ ਤੇ ਕਢਾ ਕੇ ਪੰਜਾਬ ਹਰਿਆਣਾ ਵਾਲਿਆਂ ਨੇ ਚੀਕਾਂ ਛੱਡੀਆਂ ਜਿਹੜੇ ਪਾਸੇ ਮਰਜ਼ੀ ਦੇਖੋ ਆ ਕੱਪ ਕੁੱਪ ਜੇ ਆਓ ਫਿਰ ਬਿਆ ਰੁਲਦੇ ਚਾਹ ਜ਼ਰੂਰ ਲਿਆਓ ਮੇਰਾ ਵੀਰ ਬਣ ਕੇ ਲਓ ਮੈਚ ਵੀ ਟੋਟੀ ਦਾ ਤੇ ਚਾਹ ਨਾਲ ਭਰਾਵਾਂ ਨੇ ਮੇਲਾ ਕਰਵਾਇਆ ਹੈ ਉਤਸ਼ਾਹ ਨਾਲ ਮੇਲਾ ਕਰਵਾਇਆ ਹੈ ਔਰ ਟੱਕਰ ਕਹਿੰਦੇ ਵੱਡੀ ਆ ਖੇਡ ਦੇ ਮੈਦਾਨ ਦੇ ਵਿੱਚ ਬਿਪਨ ਨੇ ਟਰਾਈ ਤੇ ਕੀਤੀ ਹੈ ਮੁੰਡੇ ਕਹਿੰਦੇ ਖੇਡ ਦੇ ਮੈਦਾਨ 'ਚ ਜ਼ੋਰ ਲਾ ਰਿਹਾ ਹੈ ਇੱਕ ਗੱਲ ਬਾਈ ਯਾਰ ਮੈਂ ਹੋਰ ਕਹਿਣ ਲੱਗਿਆ ਹੈ ਦੋਨੋਂ ਟੀਮਾਂ ਦੇ ਵਿੱਚੋਂ ਜਿੱਤਦਾ ਕਿਸੇ ਇੱਕ ਨੇ ਜਾਣਾ ਕਿਉਂਕਿ ਦੋਨੋਂ ਟੀਮਾਂ ਖੇਡ ਰਹੀਆਂ ਇਹ ਦੋ ਮੱਲ ਜਦੋਂ ਭੁੱਲਦੇ ਦੇ ਇੱਕ ਨੇ ਢਹਿਣਾ ਹੁੰਦਾ ਹੈ ਪਰ ਬਾਈ ਯਾਰ ਜੇ ਆਹ ਮੈਚ ਦੇ ਵਿੱਚ ਦੋਨੋਂ ਟੀਮਾਂ ਦਾ ਪ੍ਰਦਰਸ਼ਨ ਵਧੀਆ ਲੱਗਿਆ ਤੇ ਵੀਰ ਬਣ ਕੇ ਦੋਨਾਂ ਟੀਮਾਂ ਨੇ ਤਾੜੀ ਮਾਰ ਦੋ ਯਾਰ ਜ਼ੋਰਦਾਰ ਨੰਦਗੜ੍ਹ ਦਾ ਵਿੱਕੀ ਹੈ ਇਹਨੂੰ ਜ਼ਿਆਦਾ ਨਾ ਬੋਲਿਆ ਕਰੋ ਸੋਹਣਿਓ ਵੀਰੋ ਇਹ ਪ੍ਰੈਕਟਿਸ ਤੋਂ ਬਿਨਾਂ ਤੁਹਾਡੇ ਨਾਲ ਬੜਾ ਖੇਡ ਜਾਂਦਾ ਹੈ ਨਵੀਂ ਦੇਖੀ ਹੋ ਤਗੜਾ ਸਾਰੇ ਪੈਸੇ ਤੇਰੇ ਪੈਰਾਂ 'ਚ ਆ ਸੋਹਣਿਆ ਵੀਰਾਂ ਅਗਲੀ ਸਰਵਿਸ ਕਰਨ ਦੇ ਲਈ ਮੁੰਡਾ ਰੌਕੀ ਚੈਰ ਰਾਮਪੁਰ ਵਾਲਾ ਤਿਆਰ ਵਰ ਤਿਆਰ ਹੈ ਮੁੜਕੋ ਮੁੜਕੀ ਹੋਇਆ ਫਿਰਦਾ ਹੈ ਉੱਚਾ ਲੰਬਾ ਕਰਦਾ ਥੱਬਾ ਕ ਜੁਲਫਾਂ ਵਾਲਾ ਮੁੰਡਾ ਕਹਿੰਦੇ ਬਾਲ ਤੇ ਅੱਖਾਂ ਚੌੜੇ ਭਰਾਵਾਂ ਵਾਂਗੂ ਉਹ ਜੋੜੀ ਬੈਠਾ ਨੰਬਰ ਕੌਣ ਜੋੜਦਾ ਆਪਣੀ ਟੀਮ ਦੇ ਲਈ ਗੱਲ ਸਮੇਂ ਦੀ ਹੋਊਗੀ ਟਿਕਾਣੇ ਦਾ ਮੈਚ ਹੈ ਸਾਡੇ ਬਾਈ ਰਾਮਬੇਰ ਦਾ ਤੇ ਨਾਲ ਸਾਡੇ ਮਹਾਂਵੀਰ ਦਾ ਬਹੁਤ ਬਹੁਤ ਧੰਨਵਾਦ ਯਾਰ ਪਰ ਨਾ ਚੇਂਜਾ ਹੋ ਗਿਆ 14-14 ਤੋਂ ਬਈ ਯਾਰ ਪੁਆਇੰਟ ਕੋਈ ਲੈਣੇ ਹੋ ਨਾ ਕੋਈ ਦਿੰਦੇ ਹੋ ਪੁਆਇੰਟ ਐ ਨਾ ਕਰੋ ਮੇਰਾ ਵੀ ਜਿਹਦਾ ਪੰਦਰਵਾਂ ਲੱਗ ਗਿਆ ਤੂੰ ਦੇਖ ਲਈ ਲਗਾਤਾਰ ਹੀ ਬਹਿਣਗੇ ਫਿਰ 14-14 ਬਾਕੀ ਗੱਲ ਤੇ ਕਮਾਲ ਦੀ ਗੱਲਾਂ ਕਿਸਮਤਾਂ ਦੇ ਸੌਦੇ ਨੇ ਜਿਹੜੇ ਮਿਹਨਤ ਕਰਦੇ ਦੁਨੀਆਂ ਦੇ ਮਹਾਨ ਬਣ ਜਾਂਦੇ ਨੇ
और सामने 14-14 की बराबरी है। 15वां नंबर हुण कौन कौन जोड़ू अपनी टीम दे लई है वी देण वाला दाता एवें किसे तो नहीं सड़ीदा ओदियां दित्तियां दातां दा शुकराना सदा करीदा ते सुखी लोपो ओह बंदा पाता नहीं अगे विचों विच ही बैठा जिहड़ा घोली जावे चेहर ते छड्डीए ना दिल मिल जांदी है तरक्की आओ जे मिल जे तरक्की फिर छड्डी दे नहीं पैर छड्डीए ना दिल मिल जांदी है तरक्की जे मिल जे तरक्की फिर छड्डी दे नहीं पैर 15 ते 14 हो गए प्रधान ताली प्यारे मुंडिया नूं त्रेड़ियां आउंदियां पईआं 15 ते 14 दी टक्कर आ खेड़ दे मैदान दे विच उधर नंबर 16वां जोड़न दे लई मुंडे तैयार बर तैयार ने खेड़ दे मैदान च पड़ाके पैंदे आ ते काके खेंदे आ इधर मैंडी शर्मा क्लब कैनेवाल दी टीम भी मेरे मित्रों कमाल दा प्रदर्शन करी तुरी आउंदी आ शामली वाले मुंडे भी फिंटा राजविंदरा तू बच के रही आओ मैनूं तेरा बाला डर लगी आउंदा सोहणिया वीरा इधर नंबर एक होर लास्ट पॉइंट है जी मरदैड़ी वाला अंग्रेज इन्हां पिंडां दा चोटी दा मामला जिहड़ा हुण सर्विस करन लई तैयार बर तैयार है लास्ट पॉइंट है जी उधर चैणेवाल दा लास्ट पॉइंट आ गया सामली तों वीरे फाइनल दे नेड़े तेड़े चैणेवाल दी टीम उधर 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 आ दा छोटू की टीम कट हो गई भाई सहारनपुर की टीम ऑब्जेक्शन था चैणेवाल की टीम का वो प्रूफ ना दिखा पाए इसलिए कमेटी ने कट कर दी टीम भाई सहारनपुर की सचिन राणे की छोटू माजरे वाली रवि वाली लाइव उस ग्राउंड पे कोई ना है भाई चैणेवाल वाले मैच पे लास्ट पॉइंट ही है उसका लावी इधर लास्ट पॉइंट आए इधर 15 ते 14 राम जी 15 14 ही ने हां हां बहुत बड़ा धन्यवाद जेड़े इन्ना रे वीर जुड़े ने और उथे ही ਸਾਡੇ ਭਰਾ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਲਈ ਮਿਹਨਤ ਕੀਤੀ ਉਧਰੋਂ ਚੈਣੇਵਾਲ ਦੀ ਟੀਮ ਫਾਈਨਲ 'ਚ ਪਹੁੰਚ ਗਈ ਵੀਰੇ ਰੁਬਲ ਸ਼ਰਮਾ ਦੀ ਬੱਬੂ ਮਾਨ ਨਾਲ ਬਾਈ ਸੁਰਿੰਦਰ ਮਾਨ ਮਣੀ ਖੱਤਰੀ ਨਾਲ ਕਪਤਾਨ ਮਾਨ ਗਗਨ ਮਾਨ ਔਰ ਗੁਰਕਰਨ ਮਾਨ ਤੇ ਸਾਡਾ ਵੀਰ ਲਾਡੀ ਚਹਿਲ ਇਹ ਸਾਰੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਨਾਲ ਹੀ ਸ਼ਾਮਲੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਉਧਰ ਮੈਂਡੀ ਸ਼ਰਮਾ ਕਲੱਬ ਚੈਣੇਵਾਲ ਦੀ ਟੀਮ ਫਾਈਨਲ ਦੇ ਵਿੱਚ 15 ਤੋਂ 16 ਹਟ ਜਾ ਪਾਸੇ ਤੱਦੂ ਆਉ ਚੌਂਟੀ ਫਿੱਟ ਹੋਇਆ ਫਿਰਦਾ ਹਟ ਜਾ ਪਾਸੇ ਆਉ ਬੱਲੇ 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 ਬਚ ਜਾ ਇਹਦੇ ਤੋਂ ਵੀ ਇਹ ਵੀ ਪਤੰਦਰ ਆਉ ਕਹਿੰਦੇ ਚੰਗਿਆ ਉਸਤਾਦਾਂ ਦਾ ਚੰਡਿਆ ਹੋਇਆ ਹੈ ਫਿਰ ਦੇ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ ਨੰਬਰ ਹੁਣ 15 ਤੋਂ 16 ਹੋਣਗੇ ਜਾਂ ਫਿਰ ਸਰਵਿਸ ਚੇਂਜ ਨੰਦਗੜ੍ਹ ਦਾ ਚੱਸਾ ਆਉ ਬਾਲਾ ਚੋਟੀ ਦੀਆਂ ਲਾਈ ਤੁਰ ਆਉਂਦਾ ਆਉ ਬਚ ਜਾ ਸੋਹਣਿਆ ਵੀਰਾ ਨਹੀਂ ਤੇ ਗੱਡੀ 'ਚ ਤੁਹਾਨੂੰ ਦੇ ਦਵਿੰਦਰ ਕੋਹੀਨੂਰ ਦੀ ਸਮਝ ਵੀ ਨਹੀਂ ਆਉਣੀ ਹੈ ਆਉ ਸੋਹਣਿਓ ਕਿਹਦਾ ਨਾਂ ਲਈਏ ਵੀ ਕਿਹਦੇ ਗਾਣੇ ਸੁਣੋਗੇ 15 ਤੇ 14 ਦੀ ਟੱਕਰਾਂ ਹੈ ताड़ी जोरदार मार दोनों टीमां लई जिदां दा मैच चल रहा ना उदां दी ताड़ी नहीं तुसीं मारदे ओनू आपो अपने बेबे बापू दी सौं लगेड़ा ताड़ी ना मारिया मुंडिया दे लई यार जोरदार ताड़ी मार दो वीर बन के बहुत शुक्रिया मेहरबानी 14 ते 15 दी टक्कर है और सामने चैपल ते बैठा राम दे नाल स्वाद लई आउंदा इन्हां दी जान ते बणी पई है और सामने चैपल कहिंदा वी आपां नूं की है आपां ते ऐ नजारे लैणे आ नजारे जाई जांदे आ नजारे नेटवर्क की थोड़ी दिक्कत करो सही एडजस्ट करे नेटवर्क की दिक्कत ਚੌਦਾਂ ਦੇ ਸੋਲਾਂ ਦੀ ਟੱਕਰ ਖਿਡਾਰੀ ਖੇਡ ਦੇ ਮੈਦਾਨ ਚ ਬੱਲੇ ਬੱਲੇ ਕਰਵਾਈ ਤੁਰਿਆ ਆਉਂਦਾ ਹੈ ਬਾਕੀ ਆਓ ਬੱਲੇ ਬੱਲੇ ਤੇ ਜਿਹੜੀ ਹੋਈ ਪਈ ਹੈ ਨੌਜਵਾਨਾਂ ਬੱਲੇ ਬੱਲੇ ਤੇ ਢਾਬਾ ਦੇ ਵਿੱਚ ਵੀ ਹੋਈ ਸੀ
ਇਹ ਵੀ ਗੱਲ ਪੱਕੀ ਆ। ਲਓ ਸਾਹਮਣੇ ਖੇਡ ਗਰਾਊਂਡ ਦੇ ਅੰਦਰ ਆਹ ਕਮਾਲ ਹੋਈ ਪਈ ਆ। ਇੱਕ ਪਾਸੇ ਤਜਰਬਾ ਬਹੁਤ ਟੱਤੂ ਵਰਗੇ ਬੜੇ ਪੁਰਾਣੇ ਖਿਡਾਰੀ ਆ, ਪਹਿਲਾਂ ਸਮੇਂ ਤੋਂ ਜਿੱਤਦੇ ਆ ਰਹੇ ਆ। ਅੱਜ ਮੇਰੇ ਮਿੱਤਰੋ ਖਿਡੌਤੀ ਦੀ ਧਰਤੀ ਆ। ਆਹ ਕਹਿੰਦੇ ਮੁੰਡੇ ਮੇਰੇ ਮਿੱਤਰੋ ਦੇਵਦਰ ਵਾਲਿਆਂ ਦੇ ਨੱਕ ਚ ਦਮ ਕਰਿਆ ਪਿਆ। ਆਹ ਕਹਿੰਦੇ ਨੱਕ ਚ ਦਮ ਕਰਿਆ ਪਿਆ। ਇੱਕ ਗੱਲ ਹੋਰ ਆ ਵੀ ਮੈਚ ਜਿਹੜੀ ਮਰਜ਼ੀ ਟੀਮ ਜਿੱਤ ਗਏ ਚੈਂਪਲ ਤੇ ਗੱਡੀ ਕੋਲੇ ਜਾ ਕੇ ਆਏ ਨੀ, ਕਹਿੰਦੇ ਵੀ ਲੋਟ ਹੀ ਸੀ ਕੰਮ। ਇਹ ਗੱਲ ਪੱਕੀ ਆ ਵੀ ਟੀਮ ਕਢਾਈ ਪਈ ਦੋਨਾਂ ਟੀਮਾਂ ਨੇ। ਆਹ ਬੱਲੇ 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 ਪਰ ਹਾਲੇ ਨੀ ਬਹੁਤ ਟਾਈਮ ਲੱਗ ਜੂਗਾ। ਦਿੱਲੀ ਦੂਰ ਆ ਰੋਕੀ ਤੋਂ ਵੱਧਦਾ, ਜਿਹੜਾ ਇਹਨੇ ਝਾਪੇ ਚ ਆ ਗਿਆ ਸਮਝ ਲੋ ਮੰਜ ਆ ਗਿਆ, ਸਮਝ ਲੋ ਥੋੜੀ ਨੈਟਵਰਕ ਦੀ ਦਿੱਕਤ ਆ ਬਾਈ ਯਾਰ, ਆਪਣਾ ਬਾਹਲਾ ਜ਼ੋਰ ਲੱਗਾ ਪਿਆ। ਆ ਤੇ ਮੈਨੂੰ ਲੱਗਦਾ ਬਾਈਆਂ ਨੇ ਕੰਮ, ਹੁਣ ਇੱਕ ਛੋਟੀ ਜਿਹੀ ਕਮੀ ਹੈ ਜਿੱਤ ਚੁੱਕੀ ਹੈ ਚੌਂਟੀ ਪਾਉਂਦੀਆਂ ਤੇ ਚੈਣਿਆ ਦੀ ਟੱਕਰ ਦੇਵਦਰ ਦੀ ਟੀਮ ਦੀ ਟੀਮ ਜਿੱਤ